श्री गुरु गोविंद सिंह बिसाला तरों तरा पर पुन पुन सीसा पुन पुन सीसा बंदों बार बार जगदीसा जिसमें है अमृत ज्ञान है माणक भगत बैराग श्री गुरु ग्रंथ साहिब उदद बंदों कर अनुराग एक अंकारा सतगुरु तेह प्रसाद सच होए वाहिगुरु जी की फतह है विघ्न विनाशन सोए श्री नानक पुरशोत्तम परंपरावर नाथ जुगल चरण माम बंदना तर पर तर कर माथ जुगल चरण माम बंदना तर पर तर कर माथ सतना श्री वाहिगुरु साहिब जी रंगदार पंगति मतंग बहु भांत हुके सुंदर तुरंग ज्यो अनंग कारीगर के तीनों पैसू अस सिपर तुपक तर समुख टिकावे जिम बीर हवे संगर के वाहिगुरु जी का खालसा वाहिगुरु जी की फतेह परम सन्मान योग गुरु रूप गुरु खालसा सात संगत जीओ आप सब वडभागे हो जिथे अकाल पुरख अंतर जामी वाहिगुरु जी के सरगुण स्वरूप दसवें गुरु नानक साहेब सतगुरु श्री गुरु गुरु गोबिंद सिंह साहिब जी महाराज जी ने धर्म चलावन संत्यो पारन दुष्ट सबन को मूल उपारण दे वास्ते अवतार धारिया उस महान पवित्र अस्थान तखत श्री हरिमंदर जी पटना साहिब जी दे सचखंड दरबार दियाँ आप हाजरियाँ भर रहे हो कलगीधर महाराज जी दियाँ खुशियाँ प्राप्त कर रहे हो सत्कारयोग सत संगत जीओ दशमेश पिता सतगुरु पर उपकारी कलाधारी सतगुरु गरीब निवाज धन धन प्यारे गुरु जगत गुरु श्री सतगुरु गुरु गोबिंद सिंह साहिब सचे पातशाह कलगीधर स्वामी अंतरजामी सतगुरां दे पावन अवतार धारण प्रकाश उत्सव गुरपुरब नू नेड़े जाणदिआं होइआं हर साल दी चला तरां तखत साहिब जी दी चली आई आदकाल दी मर्यादा दे अनुसार सतगुरु जी महाराज जी दे बाल कौतकां दी बाल लीला दी पटना साहिब जी दे पवित्र कौतकां दी विचार कथा लड़ीवार रूप दे विच आपां सरवण कर रहे हाँ। पिछले दीवाना विच आप सब ने सरवण कीता जिवें सतगुरु गरीब नवाज महाराज सतगुरु इस पावन धरती और ठीक इसे ही स्थान उपर हरिमंदर जी पटना साहिब जी दे पावन तख्त स्थान उपर सतगुरु जी महाराज विराजमान हन। हुण सतगुरु जी महाराज बचपन दे पवित्र दिन बतीत कर रहे ने पहला महाराज सो इस वेड़े दे विच आप जी रिड़िया करदे सन हुण सतगुरां दा शरीर कुछ ताकत विच आया ते महाराज हुण बिना आसरे तो सतसंग जी खुद तुरन लग गए ने सत्कारयोग माता जी साहेब माता नानकी जी साहेब माता गुजरी जी साहेब आप जी नूं सोहणे सोहणे वस्त्र चोगा शास्त्र सजा के तो तैयार बर तैयार करदे ने आप जी सतसंग जी इत्थों दीआं गलियां विच विचरदे चोज करदे कौतक करदे शहर दीआं त्रीमतां औरतां जिन्हां दे कोल धन नहीं पुत्र नहीं मान सम्मान मरातबा नहीं
ਉਹ ਸਤਿਗੁਰੂ ਜੀ ਮਹਾਰਾਜ ਜੀ ਦੇ ਪਾਸੋਂ ਆਣ ਕੇ ਜੋ ਮੁੱਖ ਤੋਂ ਬਚਨ ਸੁਣਦੀਆਂ ਸਾਧ ਸੰਗਤ ਜੀ ਉਹ ਨਿਹਾਲ ਹੁੰਦੀਆਂ। ਇੱਥੇ ਪੂਰੇ ਪਟਨੇ ਦੇ ਇਲਾਕੇ ਵਿੱਚ ਹੀ ਸਾਧ ਸੰਗਤ ਜੀ ਇਸ ਗੱਲ ਦੀ ਚਰਚਾ ਹੋ ਗਈ ਕਿ ਪਟਨੇ ਦੇ ਵਿੱਚ ਕੋਈ ਅਵਤਾਰ ਪ੍ਰਗਟ ਹੋਏ ਨੇ, ਆਪਣੇ ਮੁੱਖ ਤੋਂ ਜੋ ਵੀ ਬਚਨ ਕਰਦੇ ਨੇ ਉਹ ਬਚਨ ਸਫੁਰਨ ਹੋ ਜਾਂਦਾ ਹੈ। ਤੋ ਇਸੇ ਪ੍ਰਕਾਰ ਕੱਲ੍ਹ ਦੀ ਕਥਾ ਦੇ ਅਖੀਰਲੇ ਬਚਨ ਆਪ ਜੀ ਨੇ ਸਰਵਣ ਕੀਤੇ ਸਨ, ਕੌਤਕ ਅਨੇਕ ਅਤੇ ਸਦੀਨ ਮਾਥ ਟੇਕ ਅਤੇ ਪ੍ਰਸੰਨਤਾ ਕੋ ਹੇਤ ਸਤਿਗੁਰ ਕੋ ਰਿਝਾ ਬਈ। ਲੋਕ ਜਿਹੜੇ ਨੇ ਆਉਂਦੇ ਨੇ ਨਮਰਤਾ ਦੇ ਸਹਿਤ ਮੱਥਾ ਟੇਕਦੇ ਸਤਿਗੁਰੂ ਜੀ ਮਹਾਰਾਜ ਨੂੰ ਪ੍ਰਸੰਨ ਕਰਦੇ, ਮਹਾਰਾਜ ਇਹ ਕੌਤਕ ਦੇਖ ਕੇ ਖੁਸ਼ ਹੁੰਦੇ ਪ੍ਰਸੰਨ ਹੁੰਦੇ। ਤੋ ਸੇਵਕ ਕੋ ਕਾਮਨਾ ਕੋ ਸੇਵ ਇਸੇ ਪ੍ਰਕਾਰ ਜੈਸੇ ਕਰ ਕਾਮਨਾ ਕੋ ਸੇਵਕ ਸੋ ਆਵਈ। ਜਿਸ ਤਰ੍ਹਾਂ ਦੀ ਭਾਵਨਾ ਲੈ ਕੇ ਕੋਈ ਸੇਵਕ ਸਿੱਖ ਮਹਾਰਾਜ ਜੀ ਦੇ ਚਰਨਾਂ ਦੇ ਪਾਸ ਆਉਂਦਾ ਸਤਿਗੁਰੂ ਜੀ ਮਹਾਰਾਜ ਉਹਦੇ ਮਨ ਦੀ ਭਾਵਨਾ ਪੂਰੀ ਕਰਦੇ ਨੇ। ਅਖੀਰਲੀ ਤੁੱਕ ਸੀ ਕੱਲ੍ਹ ਦੀ ਕਥਾ ਦੀ, ਪਰਚੈ ਬਿਹੰਗ ਅੰਗ ਸੰਗ ਰੰਗ ਰੰਗ ਹੋ ਕੇ ਬੋਲੈ ਬਹੁ ਢੰਗ ਕੇ ਉਹ ਤੰਗ ਉਡਵਾਵਈ। ਮਹਾਰਾਜ ਦੇ ਪਾਸ ਨਾ ਲੋਕ ਆਉਂਦੇ ਪੰਛੀ ਆਦਿਕ ਲੈ ਕੇ, ਬੜੀ ਅਜੀਬ ਗੱਲ ਹੈ ਜੀ। ਸਤਿਗੁਰੂ ਜੀ ਮਹਾਰਾਜ ਦੇ ਪਾਸ ਲੋਕ ਪੰਛੀਆਂ ਦੇ ਜੋੜੇ ਲੈ ਕੇ ਆਉਂਦੇ ਅਤੇ ਮਹਾਰਾਜ ਉਹਨਾਂ ਪੰਛੀਆਂ ਨੂੰ ਆਪਣੇ ਪਾਸ ਰੱਖਦੇ ਅਤੇ ਬੜੇ ਪ੍ਰਸੰਨ ਹੋ ਜਾਂਦੇ। ਅਪਰ ਧਨੀਨ ਕੇ ਸਪੂਤ ਆਏ ਖਿਲੈ ਗਨ, ਸਾਧ ਕੋ ਨਾ ਤਿਆਗ ਸਕੈ ਮਹਾਂ ਸੁੱਖ ਪਾਵਈ। ਹੋਰ ਜਿਹੜੇ ਧਨੀ ਲੋਕ ਨੇ ਉਹਨਾਂ ਦੇ ਵੀ ਬੱਚੇ ਆਣ ਕੇ ਸਤਿਗੁਰੂ ਜੀ ਮਹਾਰਾਜ ਦੇ ਨਾਲ ਖੇਡਦੇ, ਗਰੀਬਾਂ ਦੇ ਬੱਚੇ ਵੀ ਖੇਡਦੇ ਹਰ ਪ੍ਰਕਾਰ ਦੇ। ਮਹਾਰਾਜ ਦਾ ਐਸਾ ਸਾਧ ਸੰਗਤ ਜੀ ਪਿਆਰਾ ਸੰਗ ਹੈ, ਪਿਆਰਾ ਸਾਥ ਹੈ ਕਿ ਉਹ ਛੱਡ ਨਹੀਂ ਪਾਉਂਦੇ, ਮਾਂ ਨੂੰ ਛੱਡ ਕੇ ਨਹੀਂ ਜਾਂਦੇ। ਨਿਆਣਿਆਂ ਦੀਆਂ ਮਾਵਾਂ ਖਿੱਚ ਖਿੱਚ ਕੇ ਮਹਾਰਾਜ ਦੇ ਪਾਸੋਂ ਲੈ ਕੇ ਜਾਂਦੀਆਂ, ਉਹ ਜਾਂਦੇ ਨਹੀਂ, ਰੋਟੀ ਪਾਣੀ ਭੁੱਲਿਆ ਹੋਇਆ। ਐਸਾ ਮਹਾਰਾਜ ਜੀ ਦਾ ਸਾਧ ਸੰਗਤ ਜੀ ਸੰਗਤ ਦੀ ਉਹਨਾਂ ਨੂੰ ਰੰਗਤ ਚੜ੍ਹੀ ਹੋਈ। ਇੱਕ ਬਚਨ ਯਾਦ ਆ ਰਿਹਾ ਸਾਂਝਾ ਕਰਕੇ ਲੜੀਵਾਰ ਕਥਾ ਵਾਲੇ ਪਾਸੇ ਜਾਣਾ। ਇੱਥੇ ਤਖਤ ਸਾਹਿਬ ਜੀ ਦੇ ਸਾਧ ਸੰਗਤ ਜੀ ਮਹਾਰਾਜ ਦੇ ਹੁਕਮਨਾਮੇ ਨੇ, ਸਭ ਤੋਂ ਵੱਧ ਹੁਕਮਨਾਮੇ ਜਿਹੜੇ ਨੇ ਸਾਧ ਸੰਗਤ ਜੀ ਇੱਥੇ ਸਾਡੇ ਕੋਲ ਪਟਨਾ ਸਾਹਿਬ ਹਨ, ਮਾਫ਼ ਕਰਨਾ, ਇੰਨੇ ਹੁਕਮਨਾਮੇ ਪੰਥ ਦੇ ਕਿਸੇ ਵੀ ਅਸਥਾਨ 'ਤੇ ਮੌਜੂਦ ਨਹੀਂ ਹਨ ਜਿੰਨੇ ਪਟਨਾ ਸਾਹਿਬ ਜੀ ਦੇ ਪਾਵਨ ਅਸਥਾਨ ਉੱਪਰ ਹਨ। ਉਹਨਾਂ ਹੁਕਮਨਾਮਿਆਂ ਦਾ ਕੁਝ ਸਾਲ ਪਹਿਲਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ ਕੁਝ ਮੁਤਾਲਾ ਕੀਤਾ, ਉਹਦੇ ਵਿੱਚ ਇੱਕ ਹੁਕਮਨਾਮਾ ਚੇਤੇ ਆ ਰਿਹਾ ਹੈ ਪੰਗਤੀ ਦੀ ਕਥਾ ਵਿਚਾਰ ਕੇ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਨਾ ਇੱਥੋਂ ਪਟਨੇ ਦੇ ਸਿੱਖਾਂ ਦੇ ਪਾਸੋਂ ਸਾਧ ਸੰਗਤ ਜੀ ਅਕਾਲ ਤਖ਼ਤ ਸਾਹਿਬ ਤੋਂ ਹੁਕਮਨਾਮੇ ਜਾਰੀ ਕਰਕੇ ਅਤੇ ਕੀ ਮੰਗਿਆ ਪਤਾ? ਇੱਕ ਤਾਂ ਦਸਤਾਰ ਦਾ ਕੱਪੜਾ ਮੰਗਿਆ ਕਿ ਦਸਤਾਰ ਦਾ ਕੱਪੜਾ ਲੈ ਕੇ ਆਓ। ਹੋ ਸਕਦਾ ਉਦੋਂ ਉਹਨਾਂ ਜ਼ਮਾਨਿਆਂ 'ਚ ਇੱਥੋਂ ਦੇ ਕੱਪੜੇ ਮਸ਼ਹੂਰ ਹੁੰਦੇ ਹੋਣ। ਇੱਕ ਤਾਂ ਵਧੀਆ ਦਸਤਾਰ ਦਾ ਕੱਪੜਾ ਬਸਤਰ ਮੰਗਿਆ ਮਹਾਰਾਜ ਨੇ, ਦੂਸਰਾ ਕੁਛ ਮੋਹਰਾਂ, ਅਤੇ ਤੀਸਰਾ ਸਾਧ ਸੰਗਤ ਜੀ ਤੋਤਿਆਂ ਦਾ ਜੋੜਾ। ਇੱਥੇ ਪਟਨੇ ਵਿੱਚ ਨਾ ਤੁਸੀਂ ਹੈਰਾਨ ਹੋਵੋਗੇ ਅਤੇ ਖੁਸ਼ ਹੋਵੋਗੇ, ਬਹੁਤ ਸਾਰੇ ਲੋਕਾਂ ਨੂੰ ਜਿਵੇਂ ਪੰਜਾਬ ਦੇ ਵਿੱਚ ਪਹਿਲਾਂ ਲੋਕਾਂ ਨੂੰ ਘੋੜਿਆਂ ਦਾ ਪਸ਼ੂਆਂ ਦਾ ਸ਼ੌਂਕ ਸੀਗਾ, ਲੋਕ ਸ਼ੌਂਕ ਦੇ ਨਾਲ ਘੋੜਾ ਰੱਖਦੇ, ਘੋੜੀ ਰੱਖਦੇ, ਉਹਦੀ ਸੇਵਾ ਕਰਦੇ, ਸਵਾਰੀ ਕਰਦੇ, ਆਪਣਾ ਸਰੀਰ ਵੀ ਚੁਸਤ ਫੁਰਤ ਰਹਿੰਦਾ ਸੀਗਾ। ਜਾਂ ਵਧੀਆ ਤੋਂ ਵਧੀਆ ਲੋਕਾਂ ਨੇ ਅੱਜ ਵੀ ਗਾਵਾਂ ਮੱਝਾਂ ਰੱਖੀਆਂ ਨੇ, ਚੰਗੇ ਤੋਂ ਚੰਗੇ ਘੋੜੇ ਅੱਜ ਵੀ ਲੋਕਾਂ ਨੇ ਰੱਖੇ, ਭਾਵੇਂ ਸ਼ੌਂਕ ਘੱਟਦੇ ਜਾ ਰਹੇ। ਇਵੇਂ ਸਾਧ ਸੰਗਤ ਜੀ ਪਟਨੇ ਵਿੱਚ ਲੋਕਾਂ ਨੂੰ ਨਾ ਅੱਜ ਵੀ ਪੰਛੀਆਂ ਦਾ ਬੜਾ ਸ਼ੌਂਕ ਹੈ। ਪਟਨੇ ਦੇ ਵਿੱਚ ਤੁਸੀਂ ਹਰੇਕ ਘਰੇ ਇੱਥੇ ਤੁਹਾਨੂੰ ਕਰੀਬਨ ਕਰੀਬਨ ਪੰਛੀ ਮਿਲ ਜਾਣੇ। ਇੱਥੇ ਤਖ਼ਤ ਸਾਹਿਬ ਜੀ 'ਤੇ ਵੀ ਕੁਝ ਸੇਵਾਦਾਰ ਪਰਿਵਾਰ ਰਹਿੰਦੇ ਨੇ, ਲੰਗਰ ਦੇ ਸਾਹਮਣੇ ਹੀ ਮੀਰੀ ਪੀਰੀ ਨਿਵਾਸ ਦੇ ਸਾਹਮਣੇ ਉਹਨਾਂ ਨੇ ਵੀ ਪੰਛੀ ਰੱਖੇ ਹੋਏ, ਮੈਂ ਹਰ ਰੋਜ਼ ਵੇਖਦਾ। ਤੋ ਸਾਡੇ ਜਿਹੜੇ ਤਖ਼ਤ ਸਾਹਿਬ ਜੀ ਦੇ ਕੁਝ ਸੇਵਾਦਾਰ ਨੇ, ਮੁਲਾਜ਼ਮ ਨੇ, ਉਹਨਾਂ ਨੇ ਵੀ ਸ਼ੌਂਕ ਦੇ ਨਾਲ ਪੰਛੀ ਪਾਲੇ ਹੋਏ ਨੇ। ਤੋ ਇੱਥੋਂ ਦੀ ਰਵਾਇਤ ਸੀ ਸਾਧ ਸੰਗਤ ਜੀ, ਉਹ ਇਹ ਵੈਸੇ ਚੰਗੀ ਹੈ ਰਵਾਇਤ, ਕੋਈ ਬੁਰੀ ਨਹੀਂ ਹੈ। ਤੁਸੀਂ ਹੈਰਾਨ ਹੋਵੋਗੇ, ਗੁਰੂ ਘਰ ਦੇ ਵਿੱਚ ਵੀ ਸਾਧ ਸੰਗਤ ਜੀ ਪੰਛੀ ਅਤੇ ਪਸ਼ੂ ਜਿਹੜੇ ਸੀ ਇਹ ਪਾਲੇ ਜਾਂਦੇ ਸੀ। ਗੁਰੂ ਹਰਗੋਬਿੰਦ ਸਾਹਿਬ ਜੀ ਮਾਣ ਨੇ ਕੁੱਤੇ ਰੱਖੇ ਸੀ, ਐਸਾ ਜ਼ਿਕਰ ਭਾਈ ਗੁਰਦਾਸ ਸਾਹਿਬ ਨੇ ਆਪਣੀ ਬਾਣੀ 'ਚ ਕੀਤਾ, ਮੰਜੀ ਬਹਿ ਸੰਤੋਖ ਦਾ ਕੁੱਤੇ ਰੱਖ ਸ਼ਿਕਾਰ ਖਿਲਾਇਆ। ਗੁਰੂ ਅਰਜਨ ਦੇਵ ਜੀ ਮਾਣ ਨੇ ਕੁੱਤਾ ਰੱਖਿਆ ਸੀ, ਉਹਦਾ ਨਾਂ ਸੀ ਪਿਸ਼ਤਾ, ਕੂਕਰ ਦਾ ਨਾਂ ਸੀ, ਮਾਣ ਨੇ ਪਿਸ਼ਤਾ ਰੱਖਿਆ ਸੀ ਕੁੱਤੇ ਦਾ ਨਾਂ। ਉਹ ਸੋਝੀ ਵਾਲਾ ਸੀਗਾ ਜੀ, ਜਿੱਥੇ ਮਾਣ ਨੇ ਜਾਣਾ ਨਾਲ ਹੀ ਰਹਿੰਦਾ ਸੀ, ਅਤੇ ਸਤਿਗੁਰਾਂ ਦੇ ਸਿੰਘਾਸਨ ਦੇ ਥੱਲੇ, ਪਲੰਘ ਦੇ ਥੱਲੇ ਸਾਧ ਸੰਗਤ ਜੀ ਉਹ ਬੈਠਾ ਰਹਿੰਦਾ ਸੀਗਾ। ਇਸ ਪ੍ਰਕਾਰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਹੁਕਮਨਾਮੇ ਯਾਦ ਆ ਰਹੇ, ਉਹਦੇ 'ਚ ਮਹਾਰਾਜ ਪਟਨੇ ਦੇ ਗੁਰਸਿੱਖਾਂ ਦੇ ਪਾਸੋਂ ਤੋਤਿਆਂ ਦਾ ਜੋੜਾ ਮੰਗਦੇ ਨੇ ਕਿ ਵਧੀਆ ਤੋਤੇ ਚੰਗੀ ਨਸਲ ਦੇ ਸੋ ਅਕਾਲ ਤਖ਼ਤ ਸਾਹਿਬ ਜੀ ਦੇ ਅਸਥਾਨ 'ਤੇ ਭੇਜੋ। ਇਹ ਸਤਿਗੁਰੂ ਜੀ ਮਹਾਰਾਜ ਦੇ ਸਾਧ ਸੰਗਤ ਜੀ ਸ਼ੌਂਕ ਸੀ। ਅਤੇ ਅੱਜ ਦੀ ਕਥਾ ਜਿਹੜੀ ਹੈ ਇਹ ਜਿੱਥੇ ਦਸਵੇਂ ਪਾਤਸ਼ਾਹ ਮਹਾਰਾਜ ਦੇ ਬਾਲ ਲੀਲਾ ਦੀ ਕਥਾ
ਉੱਥੇ ਸਤਸੰਗ ਜੀ ਇਹ ਪ੍ਰਕਿਰਤੀ ਦੇ ਨਾਲ ਕੁਦਰਤ ਦੇ ਨਾਲ ਜੁੜੀ ਹੋਈ ਅੱਜ ਦੀ ਇਹ ਕਥਾ ਜਿਵੇਂ ਲੜੀਵਾਰ ਰੂਪ ਦੇ ਵਿੱਚ ਆ ਰਹੀ ਮਹਾਰਾਜ ਚੋਜ ਕਰ ਰਹੇ ਆਓ ਜਿਤਨੇ ਵੀ ਮਾਈ ਭਾਈ ਬਿਰਦਵਾਲ ਗਰੀਬ ਨਿਵਾਜ ਮਹਾਰਾਜ ਜੀ ਕੀ ਪਵਿੱਤਰ ਗੋਦ ਮੋਂ ਸੁਭਾਈਮਾਨ ਹੋ ਕਰ ਮਹਾਰਾਜ ਜੀ ਦੇ ਚਰਨਾਂ ਦਾ ਲਾਹਾ ਲੈ ਰਹੇ ਹੋ ਭਾਈ ਸਤਿਗੁਰਾਂ ਦੇ ਅੰਮ੍ਰਿਤ ਸਰੂਪ ਗੁਰ ਇਤਿਹਾਸ ਦੀ ਲੜੀਵਾਰ ਵਿਚਾਰ ਕਥਾ ਦੇ ਨਾਲ ਜੁੜੋ ਇਕਾਗਰਤਾ ਬਣਾਓ ਸ਼੍ਰੀ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦਾ ਧਿਆਨ ਧਰਦੇ ਹੋਏ ਰਸਨਾ ਪਵਿੱਤਰ ਕਰੋ ਪਿਆਰ ਦੇ ਨਾਲ ਗੱਜ ਕੇ ਆਖੋ ਜੀ ਸਤਨਾਮ ਸ੍ਰੀ ਵਾਹੇ ਗੁਰੂ ਜੀ ਪਿਆਰ ਨਾਲ ਫੇਰ ਆਖੋ ਜੀ ਸਤਨਾਮ ਸ੍ਰੀ ਵਾਹੇ ਗੁਰੂ ਜੀ ਰੰਗਦਾਰ ਪੰਗ ਤੇ ਮਤੰਗ ਬਹੁ ਪਾਤ ਹੂੰ ਕੇ ਸੁੰਦਰ ਤੂੰ ਰੰਗ ਜਿਉ ਅਨੰਗ ਕਾਰੀਗਰ ਕੇ ਮਹਾਂਕਵੀ ਕਵੀ ਰਾਜ ਚੁੜਾਮਣ ਕਵੀ ਕਵੀਆਂ ਦੇ ਸਰਤਾਜ ਕਵੀ ਇਲਾਹੀ ਕਵੀ ਦਰਗਾਹੀ ਕਵੀ ਭਾਈ ਸਾਹਿਬ ਭਾਈ ਸੰਤੋਖ ਸਿੰਘ ਸਾਹਿਬ ਜੀ ਅਗਲੀ ਲੜੀ ਨੂੰ ਜੋੜਦੇ ਨੇ ਕਹਿੰਦੇ ਇਸ ਤਰ੍ਹਾਂ ਸਤਿਗੁਰੂ ਗਰੀਬ ਨਿਵਾਜ ਮਹਾਰਾਜ ਆਪ ਜੀ ਪਟਨਾ ਸਾਹਿਬ ਜੀ ਦੀ ਪਾਵਨ ਧਰਤੀ ਉੱਪਰ ਬੈਰਾਜਮਾਨ ਹਨ ਅਤੇ ਮਹਾਰਾਜ ਜੀ ਦੇ ਪਾਸ ਖਿਡੌਣੇ ਕਿਹੜੇ ਆ ਰਹੇ ਬੜਾ ਸੁਣਨ ਵਾਲਾ ਬਚਨ ਜੀ ਵਿਚਾਰ ਨਾਲ ਖਿਡੌਣੇ ਦੇ ਰੰਗਦਾਰ ਪੰਗਤੀ ਮਤੰਗ ਬਹੁ ਭਾਂਤ ਹੂੰ ਕੇ ਸੁੰਦਰ ਤੁਰੰਗ ਜਿਉ ਅਨੰਗ ਕਾਰੀਗਰ ਕੇ ਮਹਾਰਾਜ ਦੇ ਪਾਸ ਖਿਡੌਣੇ ਨੇ ਮਤੰਗ ਕਹੀਏ ਹਾਥੀ ਅਤੇ ਤੁਰੰਗ ਕਹੀਏ ਘੋੜੇ ਵਧੀਆ ਤੋਂ ਵਧੀਆ ਰੰਗਦਾਰ ਘੋੜਿਆਂ ਦੀਆਂ ਅਤੇ ਹਾਥੀਆਂ ਦੀਆਂ ਪੰਗਤੀਆਂ ਲਾਈਨਾਂ ਲਗਾਈਆਂ ਹੋਈਆਂ ਨੇ ਇਹ ਗਰੀਬ ਨਿਵਾਜ ਮਹਾਰਾਜ ਜੀ ਦੇ ਖੇਡਣ ਵਾਲੇ ਖਿਡੌਣੇ ਹਨ ਤੈਨੂੰ ਪੈਸੂ ਅਸਸੀ ਪਰ ਤੂੰ ਪਕ ਧਰ ਸਮੁੱਖ ਟਿਕਾਵੇਂ ਜਿਮ ਵੀਰ ਹਵੇ ਸੰਘਰ ਕੇ ਉਹਨਾਂ ਹਾਥੀ ਅਤੇ ਘੋੜਿਆਂ ਦੇ ਉੱਪਰ ਤਿੰਨੇ ਪੈ ਸੂਰ ਅਸ ਸਿਪਰ ਧੁੱਪ ਕਤਾਰ ਉਹਨਾਂ ਉੱਪਰ ਅਸਵਾਰ ਨੇ ਹਾਥੀਆਂ ਦੇ ਉੱਪਰ ਘੋੜਿਆਂ ਦੇ ਉੱਪਰ ਵੀ ਸੋ ਜਿਹੜੇ ਅਸਵਾਰ ਨੇ ਉਹ ਅਸਵਾਰ ਹੋਏ ਨੇ ਅਤੇ ਉਹਨਾਂ ਦੇ ਹੱਥਾਂ ਵਿੱਚ ਕੀ ਹੈ ਅਸ ਕਿਰਪਾਨ ਸਿਪਰ ਢਾਲ ਤੁਪਕ ਬੰਦੂਕ ਅਤੇ ਸਮੁੱਖ ਟਿਕਾਵੇ ਜਿਮ ਵੀਰ ਹੋਇਆ ਸੰਘਰ ਕੇ ਉਹ ਸਾਹਮਣੇ ਟਿਕੇ ਹੋਏ ਮਹਾਰਾਜ ਇਹ ਖਿਲੌਣੇ ਨੇ ਇਹਨਾਂ ਖਿਲੌਣਿਆਂ ਦੇ ਨਾਲ ਖੇਡਦੇ ਨੇ ਇਹ ਦਸਵੇਂ ਪਾਤਸ਼ਾਹ ਜੀ ਮਹਾਰਾਜ ਇਸ਼ਾਰੇ ਦਿੰਦੇ ਨੇ ਕਿ ਅਸੀਂ ਫੌਜ ਸਿਰਜਾਂਗੇ ਜੋ ਹਾਥੀਆਂ ਵਾਲੀ ਜੋ ਘੋੜਿਆਂ ਵਾਲੀ ਐਸਾ ਦਲ ਪੰਥ ਖਾਲਸਾ ਪੰਥ ਸਿਰਜਾਂਗੇ ਡੋਰੇ ਅਰ ਪਾਲ ਕਿਸੋ ਬੀਜ ਨੇ ਅਨੇਕ ਪੰਥ ਸ੍ਰੇਗ ਮ੍ਰਿਗ ਕੁਕਰ ਲੈ ਆਵ ਪ੍ਰੇਮ ਕਰਕੇ ਡੋਲੇ ਪਾਲਕੀਆਂ ਬੀਜਣੇ ਪੱਖੇ ਔਰ ਸ਼ੇਰ ਅਤੇ ਸ਼ੇਰਾਂ ਦਾ ਸ਼ਿਕਾਰ ਮਿਰਗ ਹਿਰਨ ਅਤੇ ਕੂਕਰ ਕੁੱਤੇ ਸ਼ਿਕਾਰੀ ਜਿਹੜੇ ਨੇ ਤੋ ਕੂਕਰ ਲੈ ਆਵੇਂ ਪ੍ਰੇਮ ਕਰਕੇ ਪ੍ਰੇਮ ਦੇ ਸਹਿਤ ਜਿਹੜੇ ਗੁਰਸਿੱਖ ਨੇ ਭਾਵਨਾ ਦੇ ਸਹਿਤ ਇਹ ਮਹਾਰਾਜ ਜੀ ਦੇ ਖੇਡਣ ਦੇ ਵਾਸਤੇ ਖਿਡੌਣੇ ਲੈ ਕੇ ਆਉਂਦੇ ਖਿਡੌਣੇ ਮੈਦਾਨੇ ਜੰਗ ਦੇ ਨਾਲ ਅਤੇ ਸ਼ਿਕਾਰ ਦੇ ਨਾਲ ਸੰਬੰਧ ਰੱਖਦੇ ਹਨ ਖੇਲੇ ਵਿੱਚ ਕਰਕੇ ਮਿਲੇ ਸਮੀਪ ਗੁਰੂ ਕੇ ਅਦਾਬ ਸਾਫ ਲਰ ਕੇ ਸੋ ਬੋਲੇ ਤਰਸ ਧਰ ਕੇ ਖਿਡੌਣਿਆਂ ਦੇ ਨਾਲ ਦਸਵੇਂ ਪਾਤਸ਼ਾਹ ਜੀ ਮਹਾਰਾਜ ਖੇਡਦੇ ਨੇ ਤੇ ਬੱਚਿਆਂ ਦੇ ਨਾਲ ਖੇਡਦੇ ਤੇ ਉਹ ਜਿਹੜੇ ਬੱਚੇ ਨੇ ਅਦਬ ਦੇ ਸਹਿਤ ਗਰੀਬ ਨਿਵਾਜ ਮਹਾਰਾਜ ਜੀ ਦੇ ਸਨਮੁਖ ਪੇਸ਼ ਆਉਂਦੇ ਨੇ ਤੇ ਬੋਲੇ ਤਰਾਸ ਧਰ ਧਰ ਕੇ ਡਰ ਧਾਰ ਕੇ ਬੋਲਦੇ ਨੇ ਜੇ ਬੋਲਦੇ ਵੀ ਤੇ ਅਦਬ ਦੇ ਸਹਿਤ ਬੋਲਦੇ ਨੇ ਇਹ ਸਤਿਗੁਰੂ ਜੀ ਮਹਾਰਾਜ ਦੀਆਂ ਖੇਡਾਂ ਨੇ ਖਾਲਸਾ ਜੀ ਕਦੇ ਗੌਰ ਫਰਮਾਇਓ ਕਿ ਤੁਹਾਡੇ ਬੱਚਿਆਂ ਦੇ ਖਿਡੌਣੇ ਕੀ ਹਨ ਇਹ ਜੀਵਨ ਦਾ ਬੜਾ ਵੱਡਾ ਰਹੱਸ ਹੈ ਬੱਚਿਆਂ ਦੇ ਖਿਡੌਣੇ ਸਤਿਗੁਰੂ ਗਰੀਬ ਨਿਵਾਜ ਮਹਾਰਾਜ ਜੀ ਦੀ ਗੋਦ ਵਿੱਚ ਬੈਠ ਕੇ ਮਹਾਰਾਜ ਦਸਵੇਂ ਪਾਤਸ਼ਾਹ ਜੀ ਦੇ ਆਗਮਨ ਦੀ ਕਥਾ ਪੁਰਬ ਦੀ ਕਥਾ ਬਾਲ ਲੀਲਾ ਦੀ ਕਥਾ ਆਪ ਜੀ ਸੁਣ ਰਹੇ ਹੋ ਗਰੀਬ ਨਿਵਾਜ ਮਹਾਰਾਜ ਜੀ ਦੇ ਸਭ ਤੋਂ ਛੋਟੇ ਸਾਹਿਬਜ਼ਾਦੇ ਸਾਹਿਬ ਜੁਰਾਵਰ ਸਿੰਘ ਸਾਹਿਬ ਸਾਹਿਬ ਫਤਿਹ ਸਿੰਘ ਸਾਹਿਬ ਜੀ ਨੂੰ ਜਿਸ ਵੇਲੇ ਸੂਬਾ ਸਰਹੰਦ ਵਜੀਦ ਖਾਨ ਪਾਪੀ ਦੀ ਕਚਹਿਰੀ ਵਿੱਚ ਪੇਸ਼ ਕੀਤਾ ਗਿਆ ਅਤੇ ਕਿਹਾ ਸੀਗਾ ਤੁਰਕੜਿਆਂ ਨੇ ਕਿ ਈ ਮਾਸੂਮ ਅਸਤ ਇਹ ਤਾਂ ਮਾਸੂਮ ਨੇ ਉਸ ਵੇਲੇ ਸੁੱਚਾ ਆਨੰਦ ਝੂਠਾ ਆਨੰਦ ਲੁੱਚਾ ਆਨੰਦ ਇਹਨੇ ਕਿਹਾ ਈ ਮਾਸੂਮ ਨੇਸਤ ਈ ਫਰਜਾਂਦੇ ਮਾਰ ਅਸਤ ਵੀ ਇਹ ਮਾਸੂਮ ਨਹੀਂ ਹੈ ਅਤੇ ਸੱਪ ਦੇ ਬੱਚੇ ਸਪੋਲੀਏ ਨੇ ਨਹੀਂ ਯਕੀਨ ਤੇ ਪਰਖ ਕੇ ਦੇਖ ਲਵੋ ਸਾਧ ਸੰਗਤ ਜੀ ਗੁਰੂ ਕੇ ਸਾਹਿਬਜ਼ਾਦਿਆਂ ਨੂੰ ਪਰਖਿਆ ਕਿ ਵਾਕਈ ਉਹ ਭਜੰਗੀ ਨੇ ਕਿ ਨਹੀਂ ਭਜੰਗੀ ਭਜੰਗੀ ਬਣਨਾ ਵੀ ਕੋਈ ਸੌਖਾ ਥੋੜ੍ਹਾ ਨਾ ਪਿਆ ਕਿਹਾ ਵੀ ਵੇਖੀਏ ਤਾਂ ਸਹੀ ਭਜੰਗੀ ਹੈਗੇ ਨੇ ਕਿ ਨਹੀਂ ਸੱਪ ਦੇ ਬੱਚੇ ਹੈਗੇ ਨੇ ਕਿ ਨਹੀਂ ਉਸ ਵੇਲੇ ਸਾਧ ਸੰਗਤ ਜੀ ਪਰਖ ਹੋਈ ਪਰਖ ਇਸ ਤਰ੍ਹਾਂ ਹੋਈ ਲਿਖਿਆ ਹੋਇਆ ਸਤਿਗੁਰੂ ਜੀ ਮਹਾਰਾਜ ਦੇ ਸਾਹਿਬਜ਼ਾਦਿਆਂ ਦੀ ਕਥਾ ਵਿੱਚ ਕਿ ਤਿੰਨ ਤਰ੍ਹਾਂ ਦੀਆਂ ਦੁਕਾਨਾਂ ਸਜਾਈਆਂ ਗਈਆਂ ਪਹਿਲੀ ਦੁਕਾਨ ਉੱਪਰ ਖੇਡਣ ਵਾਸਤੇ ਖਿਲੌਣੇ ਨੇ
दूसरी दुकान के उपर खाण वास्ते मिष्ठान पदार्थ ने जिमें बच्चों पसंद होंगे, खेडन लिए खिडौना, खाण लिए मिठा जिमें चॉकलेट टॉफिया अजकल भी बच्चे खाते। तो तीसरी तो सब तो अगे छोटी जी दुकान सी जो सो अधी दिखती सी अधी छिपी लुकी हुई सी, उहदे उपर संत साध संगत जी तीर कमान बंदूक तमाचे राम जंगे तलवारां ढालां भाले नेजे ये शस्त्र बस्त्र सजाए सीगे जुझारूआं वाले। तो सतगुरु जी महाराज जी के साहबजादे सतसंग जिन्हां खाण वालियां मिठियां वस्तुआं दे पास ना खेडन वाले खिडौणियां दे पास गए शस्त्रां दे पास गए, तो जांदे भी क्यों ना जदों उन्हां दे नाम ही जुझारूआं वाले ने। एक दिन पहलां भी बेनती कीती सी सिंघां दे नां जिहड़े ने ਉਹ ਪੋਲੇ ਪੋਲੇ ਨਹੀਂ ਹੋਣੇ ਚਾਹੀਦੇ, ਜਿਵੇਂ ਅੱਜ ਕੱਲ੍ਹ ਸਿੰਘਾਂ ਦੇ ਬੱਚਿਆਂ ਦੇ ਨਾਮ ਨੇ ਬੜੇ ਪੋਲੇ ਪੋਲੇ ਜੇ, ਗੜਗੱਜ ਨਾਮ ਹੋਣੇ ਚਾਹੀਦੇ ਸਿੰਘਾਂ ਦੇ। ਦਸਵੇਂ ਪਾਤਸ਼ਾਹ ਮਾਂ ਨੇ ਆਪਣੇ ਪੁੱਤਰਾਂ ਦੇ ਨਾਮ ਵੇਖੋ ਕਿੱਡੇ ਗੜਗੱਜ ਰੱਖੇ ਨੇ, ਬਾਬਾ ਅਜੀਤ ਸਿੰਘ ਜੀ, ਜੁਝਾਰ ਸਿੰਘ ਜੀ, ਜੁਰਾਵਰ ਸਿੰਘ ਸਾਹਿਬ, ਫਤਿਹ ਸਿੰਘ ਸਾਹਾ, ਜਿਨ੍ਹਾਂ ਦੇ ਨਾਮ ਇੰਨੇ ਬਹਾਦਰਾਂ ਵਾਲੇ ਨੇ। ਫਿਰ ਸਾਧ ਸੰਗਤ ਜੀ ਉਹਨਾਂ ਦੀਆਂ ਖੇਡਾਂ ਵੀ ਅਤੇ ਬਚਪਨ ਵਿੱਚ ਫਿਰ ਸ਼ਸਤਰਾਂ ਵਾਲੀਆਂ ਹੋਣੀਆਂ ਨੇ ਨਾ। ਇੱਥੇ ਵੀ ਸਾਧ ਸੰਗਤ ਜੀ ਐਸੇ ਬੱਚੇ ਆਉਂਦੇ ਨੇ। ਆਹ ਹਰਿਮੰਦਰ ਗਲੀ ਦੁਕਾਨਾਂ ਦੇ ਨਾਲ ਸੱਜੀ ਹੋਈ ਹੈ, ਇਹ ਪੁਰਾਤਨ ਸਨਾਤਨ ਗਲੀ ਹੈ। ਕੁਝ ਤਾਂ ਐਸੇ ਸਾਧ ਸੰਗਤ ਜੀ ਮਾਂ ਪਿਓ ਨੇ ਜਿਨ੍ਹਾਂ ਦੇ ਕੋਲ ਗੁਰਮਤ ਨਹੀਂ, ਅਤੇ ਉਹਨਾਂ ਦੇ ਬੱਚੇ ਜਦੋਂ ਕੋਈ ਖਿਡੌਣਾ ਖਰੀਦਦੇ ਨੇ ਤਾਂ ਬਸ ਉਹ ਹੋਰ ਕੁਝ ਨਹੀਂ, ਕੋਈ ਚੱਜ ਦੀ ਚੀਜ਼ ਨਹੀਂ ਖਰੀਦਦੇ। ਅਤੇ ਕਈ ਇਸ ਤਰ੍ਹਾਂ ਦੇ ਬੱਚੇ ਆਉਂਦੇ ਨੇ ਇੱਥੋਂ ਆਣ ਕੇ ਕੋਈ ਕਿਰਪਾਨ ਲੈ ਕੇ ਜਾਂਦਾ ਕਿ ਦਸਵੇਂ ਪਾਤਸ਼ਾਹ ਮਹਾਰਾਜ ਦੇ ਘਰ ਆਏ ਹਾਂ, ਨਿੱਕੀ ਜੀ ਸ਼੍ਰੀ ਸਾਹਿਬ ਲੈ ਕੇ ਜਾਈਏ, ਕੋਈ ਨਾ ਕੋਈ ਸਤਿਗੁਰੂ ਜੀ ਮਹਾਰਾਜ ਦੇ ਘਰੋਂ ਸ਼ਸਤਰ ਲੈ ਕੇ ਜਾਈਏ। ਕਈ ਸਿੰਘ ਅਤੇ ਸਾਧ ਸੰਗਤ ਜੀ ਇੱਥੇ ਆਉਂਦੇ ਅਤੇ ਮਾਰਨ ਨੂੰ ਸ਼ਸਤਰ ਭੇਟਾ ਕਰਕੇ ਜਾਂਦੇ। ਬਹੁਤ ਸਾਰੇ ਵਿਦੇਸ਼ਾਂ ਦੇ ਸਿੰਘ ਮੈਂ ਉਹਨਾਂ ਨੂੰ ਜਾਣਦਾ, ਜਿਵੇਂ ਕਈ ਸਿੰਘ ਮਾਇਆ ਭੇਟਾ ਕਰਦੇ ਨੇ। ਇੱਥੇ ਥੱਲੇ ਤੋਸ਼ੇਖਾਨੇ ਵਿੱਚ ਸ਼ਸਤਰ ਨੇ ਦਸਵੇਂ ਪਾਤਸ਼ਾਹ ਮਹਾਰਾਜ ਦੇ ਔਰ ਸਤਿਗੁਰਾਂ ਦੇ ਸਿੰਘਾਂ ਦੇ, ਜਿਹੜੇ ਸਾਧ ਸੰਗਤ ਜੀ ਦੁਸ਼ਹਿਰੇ ਦੇ ਉੱਪਰ ਜਿਨ੍ਹਾਂ ਦੀ ਪੂਜਾ ਹੁੰਦੀ ਉਹ ਮਾਨ ਨੂੰ ਸ਼ਸਤਰ ਭੇਟਾ ਕਰਦੇ। ਸਤਿਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਦੀ ਭੇਟਾ ਸ਼ਸਤਰਾਂ ਦੀ ਭੇਟਾ ਹੈ। ਤਿਆਰ ਬਰ ਤਿਆਰ ਹੋਵੋ, ਸ਼ਸਤਰਧਾਰੀ ਹੋਵੋ, ਜੁਝਾਰੂ ਬਣੋ, ਮਰਜ਼ਾਦਾ 'ਚ ਪ੍ਰਪੱਕ ਹੋਵੋ, ਕੌਮ ਪ੍ਰਸਤ ਹੋਵੋ, ਕੰਮ ਪੰਥ ਪ੍ਰਸਤ ਹੋਵੋ, ਪੰਥ ਦੀਆਂ ਪਰੰਪਰਾਵਾਂ ਨੂੰ ਸਮਝੋ, ਪੰਥ ਦੇ ਮਿੱਤਰਾਂ ਅਤੇ ਦੁਸ਼ਮਣਾਂ ਨੂੰ ਸਮਝੋ। ਇਹਦੇ ਵਿੱਚ ਦਸਵੇਂ ਪਾਤਸ਼ਾਹ ਮਹਾਰਾਜ ਜੀ ਦੀ ਖੁਸ਼ੀ ਹੈ। ਸਾਧ ਸੰਗਤ ਜੀ, ਜੇ ਸਾਡੇ ਕੋਲ ਕੌਮ ਪ੍ਰਸਤੀ ਨਹੀਂ, ਸਾਡੇ ਕੋਲ ਪੰਥ ਪ੍ਰਸਤੀ ਨਹੀਂ, ਅਸੀਂ ਜੋ ਮਰਜ਼ੀ ਗੁਰੂ ਨੂੰ ਦੇ ਦਈਏ ਉਹ ਸਵਕਾਰ ਨਹੀਂ ਚੜ੍ਹਨਾ ਹੈ। ਸਾਧ ਸੰਗਤ ਜੀ, ਸਤਿਗੁਰੂ ਜੀ ਮਹਾਰਾਜ ਜੀ ਨੂੰ ਕੌਮ ਪ੍ਰਸਤੀ, ਪੰਥ ਪ੍ਰਸਤੀ, ਗਰੀਬ ਨਿਵਾਜ ਮਾਨ ਨੇ ਪੁੱਤ ਵਾਰ ਕੇ ਪੰਥ ਪ੍ਰਸਤੀ ਪੰਥ ਨੂੰ ਦਿੱਤੀ ਹੈ, ਕੌਮ ਪ੍ਰਸਤੀ ਕੌਮ ਨੂੰ ਦਿੱਤੀ ਹੈ। ਇਹ ਸਤਿਗੁਰੂ ਜੀ ਮਹਾਰਾਜ ਦੇ ਖਿਡੌਣੇ ਨੇ ਸਤ ਸੰਗਤ ਜੀ, ਉਹ ਅਤੇ ਗਰੀਬ ਨਿਵਾਜ ਮਹਾਰਾਜ ਦੇ ਖਿਡੌਣੇ ਐਸੇ, ਅਤੇ ਸਤਿਗੁਰਾਂ ਦੇ ਪੁੱਤਰਾਂ ਦੇ ਵੀ ਖਿਡੌਣੇ ਐਸੇ। ਅਤੇ ਜੇ ਸਤਿਗੁਰਾਂ ਦੇ ਪੁੱਤਰਾਂ ਦੇ ਖਿਡੌਣੇ ਐਸੇ, ਸਤਿਗੁਰਾਂ ਦੇ ਖਿਡੌਣੇ ਐਸੇ ਨੇ, ਅਤੇ ਫਿਰ ਸਾਡੇ ਖਿਡੌਣੇ ਐਸੇ ਕਿਉਂ ਨਹੀਂ? ਸਾਡੇ ਖਿਡੌਣੇ ਐਸੇ ਕਿਉਂ ਨਹੀਂ ਪਤਾ? ਕਿਉਂਕਿ ਸਾਡੀਆਂ ਸ਼੍ਰੀ ਸਾਹਿਬਾਂ ਵੀ ਖਿਡੌਣੇ, ਸਾਡੀਆਂ ਸ਼੍ਰੀ ਸਾਹਿਬਾਂ ਵੀ ਨਿੱਕੇ ਨਿੱਕੇ ਐਡੀਆਂ ਐਡੀਆਂ ਸ਼੍ਰੀ ਸਾਹਿਬਾਂ ਲੋਕਾਂ ਨੇ ਪਾਈਆਂ ਜੀ, ਦੋ ਦੋ ਇੰਚ ਦੀਆਂ। ਉਹਨੂੰ ਕਿਸੇ ਉਸ ਸ਼੍ਰੀ ਸਾਹਿਬ ਦੇ ਨਾਲ ਭਾਵੇਂ ਕੋਈ ਕੀੜਾ ਮਕੌੜਾ ਵੀ ਨਾ ਮਰੇ, ਉਹਦੇ ਨਾਲ ਬੰਦਾ ਤਾਂ ਕੀ ਮਰਨਾ। ਜਦੋਂ ਸਾਡੇ ਕਕਾਰ ਸਾਡੇ ਲਈ ਖਿਡੌਣੇ ਬਣ ਜਾਣ ਸਾਧ ਸੰਗਤ ਜੀ, ਉਹ ਤਾਂ ਫਿਰ ਸਾਡੇ ਖਿਡੌਣੇ, ਸੋ ਫਿਰ ਅਸੀਂ ਖਿਡੌਣਿਆਂ ਦੇ ਨਾਲ ਹੀ ਖੇਡਾਂਗੇ ਨਾ, ਫਿਰ ਕਕਾਰਾਂ ਦੇ ਪ੍ਰਤੀ ਸਾਡੀ ਕੋਈ ਮਹੱਤਤਾ ਨਾ ਹੋਈ। ਪਹਿਲੇ ਸਿੰਘ ਸਾਧ ਸੰਗਤ ਜੀ ਉਹ ਸੋ ਵੱਡੀ ਸ਼੍ਰੀ ਸਾਹਿਬ ਆਪਣੇ ਹੱਥ ਵਿੱਚ ਰੱਖਿਆ ਕਰਦੇ ਸੀ ਹਰ ਸਮੇਂ, ਅਤੇ ਘੱਟੋ ਘੱਟ 9 ਇੰਚ ਦੀ ਸ਼੍ਰੀ ਸਾਹਿਬ ਜਿਹੜੀ ਹੈ ਉਹ ਹਰੇਕ ਸਿੰਘ ਨੂੰ ਹਰ ਸਮੇਂ ਸਰੀਰ ਦੇ ਉੱਪਰ ਸਜਾ ਕੇ ਰੱਖਣੀ ਚਾਹੀਦੀ ਹੈ। ਇਹ ਦਸਵੇਂ ਪਾਤਸ਼ਾਹ ਮਹਾਰਾਜ ਜੀ ਦੇ ਕਥਾ ਤੋਂ ਸਾਨੂੰ ਜੀਵਨ ਜਾਂਚ ਮਿਲ ਰਹੀ। ਇਹ ਨਹੀਂ ਕਿ ਕਥਾ ਸੁਣੀ ਹਲਾਰੇ ਜੇ ਲਏ, ਬਸ 2-4 ਮਿੰਟ ਆਨੰਦ ਜਿਹਾ ਮਾਣਿਆ ਜਾਂ ਕੀਰਤਨ ਸੁਣਿਆ ਅਤੇ ਸਾਡੇ ਲਈ ਉਹ ਕੰਨ ਰਾਸੀ ਬਣ ਗਿਆ, ਸਿਰ ਜਿਹਾ ਝੁਲਾਇਆ, ਸਿਰ ਜਿਹਾ ਹਲਾਇਆ, ਹਲਾਰੇ ਜੇ ਲਏ ਫਿਰ ਭੁੱਲ ਗਏ। ਇਸ ਤਰ੍ਹਾਂ ਨਹੀਂ, ਸਤਿਗੁਰਾਂ ਦੀ ਕਥਾ ਸਾਡੇ ਲਈ ਜੀਵਨ ਜਾਂਚ ਹੈ। ਸੁਣੋ ਗੁਰੂ ਕਾ ਭਜਨ। ਗਰੀਬ ਨਿਵਾਜ ਮਹਾਰਾਜ ਜੀ ਦੇ ਖਿਡੌਣੇ ਕਿਹੜੇ? ਰੰਗਦਾਰ ਪੰਕਤੀ ਮਤੰਗ ਬਹੁ ਭਾਂਤੂ ਕੇ ਸੁੰਦਰ ਉਤਰੰਗ ਜੋ ਅਨੰਗ ਕਾਰੀ ਕਰਕੇ। ਘੋੜੇ ਅਤੇ ਹਾਥੀ ਇਹ ਮਹਾਰਾਜ ਦੇ ਖਿਡੌਣੇ ਨੇ, ਅਤੇ ਹਾਥੀ ਆਮ ਨਹੀਂ। ਤਿੰਨੇ ਪੈ ਸੌਰ ਅਤ ਸਿਪਰ ਅਸ ਸਿਪਰ ਤੁਪਕ ਧਰ ਸਮੁਖ ਟਿਕਾਵੇ ਜਿਮ ਵੀਰ ਹੋਵੇ ਸੰਘਰ ਕੇ। ਉਹਨਾਂ ਘੋੜਿਆਂ ਅਤੇ ਹਾਥੀਆਂ ਦੇ ਉੱਪਰ ਅਸਵਾਰ ਸੱਜੇ ਹੋਏ, ਉਹ ਮੂਰਤੀਆਂ ਇਸ ਤਰ੍ਹਾਂ ਦੀਆਂ ਬਣੀਆਂ ਨੇ, ਉਹ ਖਿਡੌਣੇ ਇਸ ਤਰ੍ਹਾਂ ਦੇ ਬਣੇ, ਅਤੇ ਉਹਨਾਂ ਅਸਵਾਰਾਂ ਦੇ ਹੱਥ ਵਿੱਚ ਅਸ ਕਿਰਪਾਨ ਹੈ, ਸਿਪਰ ਢਾਲਾ ਹੈ। ਅਜ਼ਰ ਦੇ ਸਾਹਮਣੇ ਢਾਲੇ ਦੇ ਆਪ ਜੀ ਦਰਸ਼ਨ ਕਰ ਰਹੇ ਹੋ ਨਾ, ਇਹ ਢਾਲਾ ਭਾਈ ਆਲਮ ਸਿੰਘ ਸਾਹਿਬ ਜੀ ਦਾ। ਭਾਈ ਆਲਮ ਸਿੰਘ ਕੌਣ ਸੀ? ਭਾਈ ਆਲਮ ਸਿੰਘ ਦਾ ਮਾਣ ਨੇ ਤਖੱਲਸ ਰੱਖਿਆ ਸੀ ਨੱਚਣਾ, ਬੜਾ ਫੁਰਤੀਲਾ ਸੀ। ਜਿਵੇਂ ਕਈ ਸਿੰਘ ਹੁੰਦੇ ਬੜੇ ਹੌਲੀ ਹੌਲੀ ਖਾਣਾ, ਹੌਲੀ ਹੌਲੀ ਕੰਮ ਕਰਨਾ, ਹੌਲੀ ਹੌਲੀ ਬੋਲਣਾ, ਅਤੇ ਕਈ ਸਿੰਘ ਬੜੇ ਫੁਰਤੀ ਵਾਲੇ ਹੁੰਦੇ ਨੇ। ਭਾਈ ਆਲਮ ਸਿੰਘ ਨੂੰ ਮਹਾਰਾਜ ਨੱਚਣਾ ਕਿਹਾ ਕਰਦੇ ਸੀਗੇ, ਬੜਾ ਫੁਰਤੀਲਾ ਸੀ।
एक मिनट में इत्थे तो दूजे मिनट में उत्थे। भाई आलम सिंह साहब दसवें पातशाह महाराज के चौर बरदार सीगे जी, महाराज नूं चौर करिया करदे सीगे। ये उन्हां दा ढाला सिंह साहब भाई मान सिंह साहब जी अपनी रसना तो सात संगत जी दसिया करते सन। वो शस्त्र दर्शन जो आप जी कराया करते सन, उन्हां दीआं पुरानीआं रिकॉर्डिंगां 1966-67 दीआं वी अज भी मौजूद ने। तो इस प्रकार उन्हां दे हाथ विच फड़े हुए ने ढाले, और इस प्रकार उन्हां दे हत्थां विच हन श्री साहिबां, ते उन्हां दे हत्थां विच हन सात संगत जी तुपक बंदूकां। ये उन्हां दे खिडौने हन। गरीब नवाज महाराज चोजी प्रीतम सतगुरु सच्चे पातशाह गरीब नवाज जी दे खेलै बीचे घर के मिले समीप गुर के, अदाब साथ लर के सो बोले त्रास धर के। इस तरह महाराज घर दे विच पाव इस हरमंदर तखत इस हवेली विच खेडदे ने, ते बच्चे जिहड़े ने महाराज जी दे नाल मिले हुए ने सतगुरु जी महाराज जी दा अदब करदे ने, ते डर के बोलदे ने, उच्चा बोल बोलदे नहीं, निम्रता विच महाराज जी दे बाल सिखाई रहिंदे ने। ऐसे महाराज जी दी बाल लीला है सात संगत जी। बोलत अचूक बाक जाते होत राव रांक, सुन अर देख पति आए बिस्मावई। महाराज जो अपने मुख तो बचन बोलदे ने, अचूक बचन बोलदे, जेड़ा बचन कह दिता बस इहां उहां सच होवे, वो इत्थे भी सच है और उत्थे भी सच है। ऐसे गरीब नवाज महाराज जी दे बचन लोगों ने सुनिया भी, जी हाँ लोगों ने प्रत्या के भी देखा कि एक एक बचन सच है। सतगुर आखे सच्चा करे सा बात होवे दर हाले। पटने नगर बाग बीथी कब गर बीच, सागर उजागर सुजा से प्रगटावई। महाराज पटने नगर दे विच शुभायमान बैराजमान हन, ते पटने नगर दे बाग बगीचियां बीथका गलियां और वेड़े सारिआं दे विच गरीब नवाज महाराज जी दा जस प्रगट हो रहा। इत्थों दीआं गलियां जिहड़ियां ने ओह दसवें पातशाह महाराज जी दे चरणां दी सुगंध दे नाल सुगंधित हो रहीआं हन। सरदा वधावै सतनाम गुण गावै, दो लोक सुख पावै सिक्की भव निभावई। इस तरह गुरसिख जिहड़े ने पटने दे शरदा रखदे ने, वाहिगुरू जी दे गुण गाउंदे ने, और उस शरदा भावना तो पैदा होए परमेश्वर दे गुण, गुणा की बरकत लोक परलोक दे सुख पाउंदे हन गुरसिख। पूनम दरस आद दास अप्रमाद सब, दरस बेलोक बेको मेले मेल आवई। महाकवि संतोख सिंह साहब जी कहिंदे ने इस तरह पटना साहब जी की पावन धरती उपर सो पूरन पूनम मतलब पूर्णमासी दरस कहिए मसिया आदिक जेडे दिहाड़े ने, इन्हां दिहाड़ियां दे उपर गुरसिख जेडे ने दरस बिलोक बेको मिलै मेल आवई, मेल बना के भाव जत्थे बना के टोले बना के ग्रुप बना के गुरसिख संगतां इत्थे पूर्णमासी नूं मस्या नूं संगरांद आदिक नूं जो गुरसिख संगतां हन सात संगत जी हाजिर हुंदियां। अज एक सवाल का जवाब मिल गया जी। कई वारी सवाल उठदा भी गुरु घर दे विच आखे जी मस्या क्यों मनाई जांदी है जी, संगरांद क्यों मनाई जांदी जी पूर्णमासी। कई तो यह भी कह देंदे ने भी इहदा गुरु घर दे नाल कोई संबंध नहीं, पूर्णमासी का गुरु घर के नाल गुरमत दे नाल कोई लैना देना नहीं। सतगुरु जी महाराज की बाणी पढ़ो भलिओ, महाराज जी ने बाणी विच इन्हां दिनां वारां दा जिक्र किया। पूनियों पूरा चंद आकाश पूर्णमासी की गल की, थितां की गल की, भावें उन्हां दे राही मनुखी मन नूं भूला मन समझिया गुर शब्दी जां हर हर सदा ते आए भुले हुए मन नूं समझाया। पर गुरु घर दे विच इह दिन दिहाड़े जिहड़े ने आदकाल तों मनाए जांदे रहे ने, जिवें पूर्णमासी नूं गुरु के गुरसिख महापुरख गुरु नानक देव जी महाराज जी दे आगमन दे नाल मेल के सात संगत जी उह याद करदे ने चेते करदे ने, इवें मस्या जिहड़ी है सात संगत जी तरन तारण साहब जी की मस्या बहुत मशहूर होने ते पूरे माझे विच ही सो मस्या का दिहाड़ा विशेष करके मनाया जाता। इधर मालवे दे विच एकादशी आदिक इन्हां दिन दिहाड़िया संगरांद आदिक दिन दे दिहाड़िया जिथों जिथों की जो रवायत चली आती है सात संगत जी वो दिन दिहाड़े जिहड़े ने वो विशेष रूप दे विच मनाए जाते हैं। ये गुरु घर दीआं आदिकाल दीआं चलियां आईआं परंपरावां ने, हरेक गुरपुरब पुरब वो स्थानक सिस्टम के हिसाब के नाल, जिवें इत्थे दसवें पातशाह जी का पुरब समुचा पंथ हुंदा, इस बार भी सारा पंथ आ रहा, और इस प्रकार विसाखी जिहड़ी है पंथ दमदमा साहिब विखे मनाउंदा, होला महला आनंदपुर साहब जी की जां हजूर साहब जी की धरती उपर मनाया जाता,
तो इसे प्रकार गुरु नानक देव जी महाराज का गुरपुरब ननकाणा साहब जी की पावन धरती उपर इस तरह सतसंग जी कौम दियां रवायतां ने ते दिन दिहाड़े जिहड़े ने इन्हां दी कदी निंदिया नहीं करनी चाहीदी, लाहा लैणा चाहीदा जिन्ना हो सके। तो इत्थे भी गुरु की कथा विच आ रहा कि गुरसिख जिहड़े ने पूर्णमासी वाले दिन पूनम दरस आदि आदि अप्रमाद सब, तो पूर्णमासी नूं ते दरस मसिया वाले दिन, संगरांद आदिक वाले दिन, जिहड़े भावना वाले अडोल सिख ने, सिदक वाले सिख ने, ਉਹ ਗਰੀਬ ਨਿਵਾਜ ਮਹਾਰਾਜ ਜੀ ਦੇ ਦਰਸ਼ਨਾਂ ਦੇ ਵਾਸਤੇ ਪਟਨੇ ਆਉਂਦੇ ਹਨ। ਇਲਮ ਗਲੀਚੇ ਕੁਲ ਕਾਰੀਨ ਫਰਸ ਨੀਚੇ ਸੁੰਦਰ ਪ੍ਰਿਅੰਕ ਤਿਨ ਉਪਰ ਡਸਾਵਤੇ। ਸੋਹਣੇ ਗਲੀਚੇ ਵਿਛੇ ਹੋਏ ਨੇ ਜਿਨ੍ਹਾਂ ਉੱਪਰ ਫੁਲਕਾਰੀਆਂ ਨੇ ਔਰ ਸੋਹਣੇ ਉਹ ਫਰਸ਼ ਥੱਲੇ ਵਿਛਾਏ ਹੋਏ ਨੇ। ਉਹਨਾਂ ਫਰਸ਼ਾਂ ਦੇ ਉੱਪਰ ਸੋਹਣਾ ਪਲੰਘ ਹੈ ਜਿਸ ਪਲੰਘ ਉੱਪਰ ਸਤਿਗੁਰੂ ਜੀ ਮਹਾਰਾਜ ਬੈਰਾਜਮਾਨ ਹੁੰਦੇ। ਬਿਸਦ ਵਿਛੋਣਾ ਪਫੇਨ ਸੰਭਲੋ ਨਾ ਮਿਰਦੂ ਸੇਜ ਬੰਦ ਗੁੰਪੇ ਜਾਰੀਦਾਰ ਲਾਰੀ ਕਾਵਤੇ। ਸਤਸੰਗਤ ਜੀ ਉਸ ਪਲੰਗ ਦੇ ਉੱਪਰ ਬਿਸਦ ਜਿਹੜਾ ਸਫੇਦ ਚਿੱਟਾ ਵਿਛਾਉਣਾ ਵਿਛਿਆ ਹੋਇਆ, ਚਿੱਟੀ ਚਾਦਰ ਵਿਛੀ ਹੋਈ, ਤੇ ਮਹਾਂਕਵੀ ਸੰਤੋਖ ਸਿੰਘ ਸਾਹਿਬ ਜੀ ਕਹਿੰਦੇ ਉਹ ਚਾਦਰ ਇੰਨੀ ਚਿੱਟੀ ਹੈ ਕਿ ਪੈ ਫੇਨ ਸਮ, ਪੈ ਕਹੀਏ ਦੁੱਧ, ਫੇਨ ਕਹੀਏ ਬੁੱਧ ਬੁਧਾ, ਸਮ ਕਹੀਏ ਸਾਮਾਨ। ਜਿਵੇਂ ਦੁੱਧ ਦੇ ਬੁੱਧ ਬਦੇ ਹੁੰਦੇ ਨੇ ਨਾ, ਜਿਨ੍ਹਾਂ ਨੇ ਕਦੀ ਧਾਰਾਂ ਕੱਢੀਆਂ ਨੇ ਦੁੱਧ ਚੋਇਆ ਹੈ, ਦੁੱਧ ਚੋਣ ਵੇਲਿਆਂ ਚ ਦੁੱਧ ਚੋਣ ਵੇਲੇ ਨਾ ਧਾਰਾਂ ਕੱਢਣ ਵੇਲੇ, ਵੈਸੇ ਧਾਰਾਂ ਕੱਢਣੀਆਂ ਇੱਕ ਹੁਨਰ ਹੈ, ਮਾੜਾ ਬੰਦਾ ਜਿਹਨੇ ਕਦੀ ਧਾਰਾਂ ਨਹੀਂ ਕੱਢੀਆਂ ਦੁੱਧ ਨਹੀਂ ਚੋਇਆ, ਉਹ ਕਹਿੰਦੇ ਮੇਰੇ ਅੰਗੂਠੇ ਦੁੱਖਦੇ ਆ ਖੇ, ਇਹ ਵੀ ਇੱਕ ਹੁਨਰ ਹੈ। ਅਤੇ ਜਦੋਂ ਦੁੱਧ ਅਸੀਂ ਸਤਸੰਗਤ ਜੀ ਚੋਂਦੇ ਹਾਂ, ਧਾਰਾਂ ਕੱਢਦੇ ਹਾਂ, ਉਦੋਂ ਉਹਦੀ ਝੱਗ ਬਣਦੀ, ਉਸ ਝੱਗ ਦੇ ਸਮਾਨ ਸੰਸਾਰ 'ਤੇ ਕੁਛ ਵੀ ਉੱਜਲ ਨਹੀਂ ਹੁੰਦਾ, ਕੁਛ ਵੀ ਸਫੇਦ ਨਹੀਂ ਹੁੰਦਾ, ਉਹ ਸਭ ਤੋਂ ਸਫੇਦ ਹੁੰਦਾ ਹੈ। ਅਤੇ ਮਹਾਂਕਵੀ ਸੰਤੋਖ ਸਿੰਘ ਸਾਹਿਬ ਜੀ ਕਹਿੰਦੇ ਜਿਹੜੀ ਸਤਿਗੁਰਾਂ ਦੇ ਵਾਸਤੇ ਚਾਦਰ ਵਿਛਦੀ ਹੈ ਨਾ ਮਹਾਰਾਜ ਦੇ ਸਿੰਘਾਸਨ ਦੇ ਵਾਸਤੇ, ਉਹ ਇੰਨੀ ਚਿੱਟੀ ਹੈ ਜਿਹਦੇ ਉੱਪਰ ਸਤਿਗੁਰੂ ਜੀ ਮਹਾਰਾਜ ਆਰਾਮ ਕਰਦੇ। ਗੁਰਸਿੱਖ ਸੰਗਤਾਂ ਥਾਵਾਂ ਪਰ ਥਾਵਾਂ ਦੇ ਗੁਰੂ ਕੀ ਕਥਾ ਸੁਣ ਰਹੀਆਂ, ਉਹਨਾਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਕਰਾਂ, ਕਦੇ ਸਮਾਂ ਕੱਢਿਓ, ਕਦੇ ਜਾ ਕੇ ਆਪਣੇ ਗੁਰੂ ਘਰ ਦੇ ਸੁੱਖ ਆਸਨ ਅਸਥਾਨ 'ਤੇ ਨਜ਼ਰ ਮਾਰਿਓ। ਮਾਫ ਕਰਨਾ, ਬਹੁਤ ਸਾਰੇ ਐਸੇ ਸੁੱਖ ਆਸਨ ਅਸਥਾਨ ਨੇ ਜਿੱਥੇ ਜਾਲੇ ਲੱਗੇ ਹੋਏ ਨੇ, ਕੋਈ ਵੇਖਣ ਵਾਲਾ ਨਹੀਂ, ਕੋਈ ਝੱਕਣ ਵਾਲਾ ਨਹੀਂ, ਕੋਈ ਤੱਕਣ ਵਾਲਾ ਨਹੀਂ, ਪ੍ਰਕਾਸ਼ ਜਿੱਥੇ ਹੁੰਦੇ ਨੇ ਉੱਥੇ ਤਾਂ ਸਭ ਦੀ ਨਜ਼ਰ ਹੁੰਦੀ ਹੈ। ਸੁੱਖ ਆਸਨ ਅਸਥਾਨ ਦੇ ਉੱਪਰ ਸਤਸੰਗਤ ਜੀ ਕੋਈ ਵੀ ਨਹੀਂ ਜਾਂਦਾ ਜੀ ਮਾਫ ਕਰਨਾ। ਅਸੀਂ ਸਤਿਗੁਰਾਂ ਦੇ ਪਾਸੋਂ ਮੰਗਣ ਆਉਂਦੇ ਹਾਂ ਨਾ, ਸਤਿਗੁਰਾਂ ਦੇ ਧਿਆਨ ਵਾਸਤੇ ਨਹੀਂ ਆਉਂਦੇ, ਸਤਿਗੁਰਾਂ ਦੀ ਸੇਵਾ ਵਾਸਤੇ ਨਹੀਂ ਆਉਂਦੇ, ਮਹਾਰਾਜ ਦੇ ਸੁੱਖ ਆਸਨ ਦੇ ਵਾਸਤੇ ਵਧੀਆ ਤੋਂ ਵਧੀਆ ਸੋਹਣੇ ਤੋਂ ਸੋਹਣੇ ਕੱਪੜੇ ਔਰ ਸਵਾ ਬਈ ਸਵਾ ਮੀਟਰ ਦਾ ਕੱਪੜਾ ਜਿਹਦੇ ਨਾਲ ਖੁੱਲ੍ਹਾ ਡੁੱਲਾ ਮਹਾਰਾਜ ਦਾ ਸੁੱਖ ਆਸਨ ਹੁੰਦਾ, ਅਤੇ ਕੋਟਨ ਆਦਿਕ ਦਾ ਵਧੀਆ ਕੱਪੜਾ ਚਾਹੀਦਾ ਖੁੱਲ੍ਹਾ। ਦੋ ਕੱਪੜੇ ਜਿਹੜੇ ਨੇ ਮਹਾਰਾਜ ਦੇ ਸੁੱਖ ਆਸਨ ਵਾਸਤੇ ਚਾਹੀਦੇ ਨੇ। ਹਰਿਮੰਦਰ ਸਾਹਿਬ ਜੀ ਦੇ ਪਾਵਨ ਸਥਲ ਉੱਪਰ ਤਾਂ ਪੰਜ ਪੰਜ ਜਾਂ ਇਸ ਤਰ੍ਹਾਂ ਵੱਧ ਵੀ ਲੱਗਦੇ ਹਨ। ਇੱਥੇ ਤਖਤ ਸਾਹਿਬ ਜੀ 'ਤੇ ਵੀ ਦੋ ਬਸਤਰ ਮਹਾਰਾਜ ਦੇ ਸੁੱਖ ਆਸਨ ਦੇ ਲੱਗਦੇ ਨੇ। ਇਹ ਗੁਰਸਿੱਖਾਂ ਨੂੰ ਧਿਆਨ ਦੇਣਾ ਚਾਹੀਦਾ। ਸਤਿਗੁਰੂ ਜੀ ਮਹਾਰਾਜ ਦੇ ਸੱਜਣ ਵਾਸਤੇ ਪ੍ਰਾਤਨ ਗੁਰਸਿੱਖ ਕਿਸ ਤਰ੍ਹਾਂ ਦੀਆਂ ਚਾਦਰਾਂ ਵਿਛਾਉਂਦੇ ਨੇ, ਅਤੇ ਅਸੀਂ ਹੁਣ ਚਾਦਰਾਂ ਵੱਲ ਜਾ ਕੇ ਨਜ਼ਰ ਮਾਰੀਏ, ਮਹਾਰਾਜ ਦੇ ਸੁੱਖ ਆਸਨ ਵੱਲ ਜਾ ਕੇ ਨਜ਼ਰ ਮਾਰੀਏ ਆਪੋ ਆਪਣੇ ਗੁਰੂ ਘਰ ਦੇ ਵਿੱਚ, ਫਿਰ ਪਤਾ ਲੱਗੇਗਾ। ਤੋ ਇਸੇ ਪ੍ਰਕਾਰ ਸਤਿਗੁਰੂ ਜੀ ਮਹਾਰਾਜ ਦੇ ਸੱਜਣ ਦੇ ਵਾਸਤੇ ਸੋਹਣੀ ਵਿਛਾਈ ਵਿਛਾਈ ਵਿਛਾਉਣਾ ਵਿਛਾਇਆ ਹੋਇਆ, ਜੋ ਕਵੀ ਸੰਤੋਖ ਸਿੰਘ ਸਾਹਿਬ ਜੀ ਕਹਿੰਦੇ ਪੈ ਫੇਨ ਸੰਭਲਾਉਣਾ ਬ੍ਰਿਧ ਸੇਜ ਬੰਦ ਗੁੰਫੇ ਜਰੀਦਾਰ ਲਟਕਾਵਤੇ। ਜਰੀਦਾਰ ਜਿਨ੍ਹਾਂ ਦੇ ਉੱਪਰ ਜੜਤਕਾਰੀ ਕੀਤੀ ਹੋਈ, ਉਹ ਗੁੰਫੇ ਉਹ ਗੁੱਛੇ ਜਿਹੜੇ ਨੇ ਉਹ ਲਟਕੇ ਹੋਏ ਨੇ, ਅਤੇ ਸੇਜ ਬੰਦ ਹੈ, ਜਿਵੇਂ ਚਾਦਰ ਨੂੰ ਅੱਜ ਕੱਲ੍ਹ ਅਸੀਂ ਉਹ ਇਕੱਠੀ ਕਰਕੇ ਸੋਫੇ ਸੋ ਗੱਦੇ ਆਦਿਕ ਦੇ ਵਿੱਚ ਵਾੜ ਦਿੰਦੇ ਨੇ ਕਿ ਚਾਦਰ ਇਕੱਠੀ ਨਾ ਹੋਵੇ, ਪਹਿਲਾਂ ਸੇਜ ਬੰਦ ਹੁੰਦੇ ਸੀਗੇ, ਉਹਦੇ ਨਾਲ ਸਤਸੰਗਤ ਜੀ ਪਾਵਿਆਂ ਦੇ ਉੱਪਰ ਉਹਨੂੰ ਬੰਨ ਦਿੰਦੇ ਸੀਗੇ, ਉਹ ਰੇਸ਼ਮ ਦੇ ਕੱਪੜੇ ਦੇ ਨਾਲ ਉਹ ਚਾਦਰ ਹਿਲਦੀ ਨਹੀਂ ਸੀਗੀ, ਆਰਾਮ ਕਰਨ ਵੇਲੇ ਆਦਮੀ ਸੁੱਤੇ ਪਿਆ ਰਹਿੰਦਾ ਸੀ। ਇਸ ਤਰ੍ਹਾਂ ਉਹ ਸੇਜ ਬੰਦ ਹਨ ਜਿਨ੍ਹਾਂ ਦੇ ਨਾਲ ਉਹ ਗੁੱਛੇ ਲੱਗੇ ਹੋਏ ਨੇ ਜ਼ਰੀਦਾਰ, ਉਹ ਲਟਕਦੇ ਵੀ ਹਨ, ਬੜੇ ਸੁੰਦਰ ਲੱਗਦੇ ਨੇ, ਔਰ ਚਾਦਰ ਵੀ ਬੜੀ ਸੋਹਣੀ ਵਿਛਾਈ ਹੋਈ ਹੈ। ਖਨਨਾ ਵੀਰ ਚੀਰ ਪਹਿਰੇ ਸਰੀਰ ਧੀਰ ਹੀਰੇ ਮੁਕਤਾਨ ਜੁੱਤ ਬੈਠ ਦੀਪ ਤਾਵਤੇ। ਸਰੀਰ ਦੇ ਉੱਪਰ ਸੋਹਣੇ ਬਸਤਰ ਸਸਤਰ ਹੀਰਿਆਂ ਦੀ ਜੜਤਕਾਰੀ ਕਲਗੀ ਸੱਜੀ ਬੜੇ ਸ਼ੁਭ ਦੇ ਹਨ ਮੇਰੇ ਸਵਾਮੀ ਜੀ। ਚੰਦਰਮਾ ਬਦਨ ਬਾਕ ਸੂਦਾ ਕੋ ਸਨਾ ਦੀਬਰ। ਗਰੀਬ ਨਿਵਾਜ ਮਹਾਰਾਜ ਜੀ ਦਾ ਮੁਖੜਾ ਚੰਦਰਮਾ ਦੀ ਤਰ੍ਹਾਂ ਹੈ, ਜਿਵੇਂ ਚੰਦਰਮਾ ਦੇ ਵਿੱਚੋਂ ਅੰਮ੍ਰਿਤ ਸਿਮਦਾ ਹੈ ਨਾ, ਇਵੇਂ ਮਹਾਰਾਜ ਦੇ ਮੁਖ ਦੇ ਵਿੱਚੋਂ ਮਨ ਨੂੰ ਅੰਮ੍ਰਿਤ ਹੀ ਸਿਮ ਰਿਹਾ ਹੋਵੇ। ਮਨ ਉਡ ਗਣ ਆਸੇ ਪਾਸ ਮੈਂ ਸੁਹਾਵਤੇ। ਚੰਦਰਮਾ ਦੇ ਚਫੇਰੇ ਤਾਰੇ ਸ਼ੋਭਦੇ ਨੇ ਨਾ, ਇਵੇਂ ਮਹਾਰਾਜ ਦੇ ਚਫੇਰੇ, ਮਹਾਰਾਜ ਦੇ ਬਾਲ ਸਿਖਾਈ, ਜੋ ਪਟਨੇ ਦੇ ਬੱਚੇ ਸੀ ਗਿਆਨੀ ਮਾਨ ਸਿੰਘ ਜੀ ਝੌਰ ਪੰਥ ਦੇ ਬਹੁਤ ਵੱਡੇ ਵਿਦਵਾਨ ਹੋਏ, ਜਿਨ੍ਹਾਂ ਵਰਗਾ ਵਿਦਵਾਨ ਸਾਧ ਸੰਗਤ ਜੀ ਦੀਵਾ ਲੈ ਕੇ ਲੱਭਿਆ ਨਹੀਂ ਲੱਭਦਾ,
ਗਿਆਨੀ ਸੰਤ ਸਿੰਘ ਜੀ ਮਸਕੀਨ ਸਾਹਿਬ ਵੀ ਜਦੋਂ ਗਿਆਨੀ ਮਾਨ ਸਿੰਘ ਜੀ ਝੌਰ ਸਾਹਿਬ ਜੀ ਦਾ ਨਾਮ ਲੈਂਦੇ ਸੀ ਤੇ ਸਤਿਕਾਰ ਦੇ ਨਾਲ ਸਿਰ ਝੁਕਾਉਂਦੇ ਸੀਗੇ, ਇੰਨਾ ਉਹਨਾਂ ਦਾ ਸਤਿਕਾਰ ਕਰਦੇ ਸੀਗੇ। ਉਹਨਾਂ ਜ਼ਮਾਨਿਆਂ ਵਿੱਚ ਸਾਧ ਸੰਗਤ ਜੀ ਬਹੁਤ ਵੱਡਾ ਸਤਿਕਾਰ ਸੀ ਗਿਆਨੀ ਮਾਨ ਸਿੰਘ ਜੀ ਝੌਰ ਸਾਹਿਬ ਜੀ ਦਾ। ਬਹੁਤ ਵੱਡੇ ਵਿਦਵਾਨ ਸਨ, ਦੀਨੇ ਇਸਲਾਮ ਦੇ ਵਾਕਿਫ ਸਨ ਔਰ ਸਨਾਤਨ ਸਾਹਿਤ ਵੀ ਪੜ੍ਹਿਆ ਸੀ। ਸ਼੍ਰੀ ਗੁਰੂ ਗ੍ਰੰਥ ਸਾਹਿਬ, ਦਸਮ ਗ੍ਰੰਥ, ਭਾਈ ਗੁਰਦਾਸ ਸਾਹਿਬ ਦੀਆਂ ਵਾਰਾਂ, ਇਹ ਸਾਰਾ ਕੁਝ ਜ਼ਬਾਨੀ ਕੰਠ ਸੀਗਾ ਜੀ ਉਹਨਾਂ ਨੂੰ। ਬਹੁਤ ਵੱਡੇ ਉਹ ਸਿਖਰ ਦੇ ਸਿਰੇ ਦੇ ਸਤਸੰਗਤ ਜੀ ਵਿਦਵਾਨ ਸਨ, ਬਹੁਤ ਹੀ ਤਗੜੇ ਵਿਦਵਾਨ ਸਨ, ਬਹੁਤ ਸਿਖਰ ਦੇ। ਉਹਨਾਂ ਨੇ ਕੁਝ ਕਵਿਤਾਵਾਂ ਵੀ ਲਿਖੀਆਂ ਸਨ ਨਿਰੋਲ ਪੰਜਾਬੀ ਦੇ ਵਿੱਚ। ਉਹਨਾਂ ਨੇ ਪਟਨੇ ਦੀ ਬਾਬਤ ਕਵਿਤਾ ਲਿਖੀ ਸੀ ਇੱਕ, ਕਿ ਜਦੋਂ ਮਹਾਰਾਜ ਪਟਨੇ ਤੋਂ ਚੱਲੇ ਸੀ ਨਾ, ਅਤੇ ਗਰੀਬ ਨਿਵਾਜ ਮਹਾਰਾਜ ਦੇ ਬਾਲ ਸਖਾਈ ਮਹਾਰਾਜ ਦਾ ਚੋਗਾ ਫੜ ਕੇ, ਮਹਾਰਾਜ ਦਾ ਚੋਲਾ ਫੜ ਕੇ ਆ ਗਏ ਅਤੇ ਉੱਚੀ ਉੱਚੀ ਕਹਿਣ ਲੱਗੇ, ਹਾਲੇ ਨਾ ਜਾਵੋ ਨਾ ਜਾਵੋ ਗੋਬਿੰਦ ਯਾਰ, ਹਾਲੇ ਨਾ ਜਾਵੋ। ਉਹ ਉੱਚੀ ਦੇਣੀ ਹੇਕ ਲਾ ਕੇ ਪੜਿਆ ਕਰਦੇ ਸੀ, ਬੜੀ ਉੱਚੀ ਆਵਾਜ਼ ਸੀ ਉਹਨਾਂ ਦੀ। ਉਹ ਆਮ ਬੰਦੇ ਕੋਲ ਤੇ ਉਨੀ ਆਵਾਜ਼ ਨਹੀਂ ਨਿਕਲਦੀ, ਉਹ ਬੜੇ ਬਜ਼ੁਰਗ ਹੋਣ ਦੇ ਬਾਵਜੂਦ ਵੀ ਬੜੀ ਉੱਚੀ ਧੁਨ ਵਿੱਚ ਪੜ੍ਹਦੇ ਸੀ। ਉਹ ਬਾਲ ਸਿਖਾਈ ਜਿਹੜੇ ਦਸਵੇਂ ਪਾਤਸ਼ਾਹ ਮਹਾਰਾਜ ਜੀ ਦੇ ਪਾਸੋਂ ਜੀਵਨ ਜਾਚ ਲੈਂਦੇ, ਮਹਾਰਾਜ ਜੀ ਦੇ ਅਦਬ ਵਿੱਚ ਰਹਿੰਦੇ, ਸਤਿਕਾਰ ਵਿੱਚ ਰਹਿੰਦੇ। ਕਵੀ ਸੰਤੋਖ ਸਿੰਘ ਸਾਹਿਬ ਜੀ ਕਹਿੰਦੇ, ਜਿਵੇਂ ਚੰਦਰਮਾ ਨੂੰ ਤਾਰੇ ਘੇਰ ਕੇ ਬਹਿ ਜਾਂਦੇ ਹਨ, ਇਵੇਂ ਦਸਵੇਂ ਪਾਤਸ਼ਾਹ ਮਹਾਰਾਜ ਦੇ ਚਫੇਰੇ, ਮਹਾਰਾਜ ਦੇ ਬਾਲ ਸਿਖਾਈ ਜਿਹੜੇ ਮਹਾਰਾਜ ਦੇ ਮਿੱਤਰ ਪਿਆਰੇ ਹਨ ਬਚਪਨ ਦੇ, ਉਹ ਘੇਰਾ ਪਾ ਕੇ ਬਹਿ ਜਾਂਦੇ, ਮਹਾਰਾਜ ਦੀ ਸ਼ੋਭਾ ਹੋਰ ਵੀ ਵੱਧਦੀ ਹੈ। ਹੱਥ ਚੋਰ ਚੋਰੀਦਾਰ ਚਾਰ ਔਰ ਚਾਰ ਢੋਰ, ਚਲਤ ਸੁਹਾਵੇ ਜਾਨ ਸੋਭਾ ਰਾਜ ਹੰਸ ਕੀ। ਹੱਥ ਵਿੱਚ ਫੜਿਆ ਹੋਇਆ ਚੌਰ, ਚੌਰ ਬਰਦਾਰ ਕਰਦਾ ਹੈ, ਚਾਰ ਚਫੇਰੇ ਮਹਾਰਾਜ ਦੇ ਉੱਜਲ ਹੰਸ ਵਰਗਾ ਚੌਰ ਢੁਲਦਾ ਹੈ, ਤੇ ਬੜੀ ਵੱਡੀ ਸ਼ੋਭਾ ਹੋ ਰਹੀ ਹੈ। ਮਾਤੋਲੇ ਕਿਰਪਾਲ ਕੋ ਕਿਰਪਾਲ ਬੈਠੋ ਟਿਕ ਆਏ, ਗਾਵ ਤੇ ਸਬਦ ਕੋ ਰਬਾਬੀ ਰਾਗ ਅੰਸ ਕੀ। ਇਸ ਤਰ੍ਹਾਂ ਸਤਿਗੁਰੂ ਜੀ ਮਹਾਰਾਜ ਜੀ ਦੇ ਮਾਮਾ ਜੀ, ਮਾਮਾ ਕਿਰਪਾਲ ਚੰਦ ਜੀ ਸਾਹਿਬ ਵੀ ਆਣ ਕੇ ਸਤਿਗੁਰਾਂ ਦੇ ਪਾਸ ਬੈਠ ਗਏ, ਇਸੇ ਪਾਵਨ ਅਸਥਾਨ ਉੱਪਰ ਬੈਠ ਕੇ ਰਬਾਬੀ ਮਹਾਰਾਜ ਦੇ ਹਜ਼ੂਰੀਏ ਗੁਰੂ ਕੇ ਕੀਰਤਨੀਏ ਕੀਰਤਨ ਕਰਦੇ ਹਨ। ਦਰਬਾਰ ਸੱਜਿਆ ਪਟਨੇ ਦੀ ਧਰਤੀ ਉੱਪਰ, ਸੰਗਤ ਉਪਾਏ ਨੇ ਕੋ ਲਿਆਏ ਲਿਆਏ ਪਾਏ ਤਟ, ਅਰਪੈ ਅਨੇਕ ਕਹਿ ਸਾਰਦਾ ਪ੍ਰਸੰਸ ਕੀ। ਅਨੇਕਾਂ ਪ੍ਰਕਾਰ ਦੀਆਂ ਭੇਟਾਵਾਂ ਲਿਆ ਕੇ ਸੰਗਤ ਮਹਾਰਾਜ ਨੂੰ ਅਰਪਣ ਕਰਦੀ ਹੈ, ਉਹ ਭੇਟਾਵਾਂ ਅਰਪਦੇ ਨੇ ਔਰ ਮਹਾਰਾਜ ਦੀ ਵਡਿਆਈ ਦੇ ਵਿੱਚ, ਮਹਾਰਾਜ ਦੀ ਸ਼ੋਭਾ ਦੇ ਵਿੱਚ, ਸਤਿਗੁਰਾਂ ਦੀ ਮਹਿਮਾ ਵਿੱਚ ਬੜੇ ਬੜੇ ਪਿਆਰੇ ਸ਼ਬਦ ਗਾਉਂਦੇ ਹਨ। ਨਕੀਬ ਹੋਤ ਅਰਦਾਸ ਸਿੱਖ ਬੈਠੇ ਆਸੀ ਪਾਸੇ ਬੋਹ, ਪਰਮ ਪ੍ਰਕਾਸ਼ਤਾ ਹੈ ਸੋਢੀ ਅਵਤੰਸ ਕੀ। ਇਸ ਤਰ੍ਹਾਂ ਸੋਢੀ ਅਵਤੰਸ, ਸਤਿਗੁਰੂ ਸ਼੍ਰੀ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਬਹੁਤ ਵੱਡਾ ਪ੍ਰਕਾਸ਼ ਹੋ ਰਿਹਾ। ਮਹਾਰਾਜ ਦੇ ਗੁਰਸਿੱਖ ਮਹਾਰਾਜ ਦੇ ਪਾਸ ਆਣ ਕੇ ਅਰਦਾਸਾਂ ਕਰਦੇ, ਮਨੋ ਕਾਮਨਾਵਾਂ ਪ੍ਰਾਪਤ ਕਰਦੇ ਹਨ। ਐਸੇ ਸਭ ਪੂਰ ਮੈਂ ਬਿਦਤ ਭਾਏ ਘਰ ਘਰ, ਹੋਏ ਪੂਰੀ ਕਾਮਨਾ ਅਨੇਕ ਮਾਨਵਾਨ ਕੀ। ਇਸੇ ਪ੍ਰਕਾਰ ਸਤਿਗੁਰੂ ਜੀ ਮਹਾਰਾਜ ਦੀ ਸ਼ੋਭਾ ਸਾਧ ਸੰਗਤ ਜੀ ਪਟਨੇ ਦੇ ਘਰ ਘਰ ਵਿੱਚ ਵਿਆਪਕ ਹੋ ਗਈ। ਇੱਕ ਇੱਕ ਲੋਕ ਇੱਥੋਂ ਦੇ ਮਹਾਰਾਜ ਦੇ ਉੱਪਰ ਭਾਵਨਾ ਰੱਖਦੇ ਤੇ ਅੱਜ ਵੀ ਰੱਖਦੇ ਹਨ। ਸੁਣ ਸੁਣ ਕੀਰਤੀ ਵਿਸਾਲ ਬਿਸ ਤੀਰਤਾ ਕੋ, ਧਾਰ ਧਾਰ ਚੌਂਪ ਜੇ ਬਧੂਨ ਧਨਵਾਨ ਕੀ। ਔਰ ਸਤਿਗੁਰੂ ਜੀ ਮਹਾਰਾਜ ਦੀ ਕੀਰਤੀ ਸੁਣ ਕੇ ਜੋ ਧਨਵਾਨ ਅਮੀਰੜੇ ਲੋਕ ਨੇ, ਉਹਨਾਂ ਦੀਆਂ ਤ੍ਰੀਮਤਾਂ, ਨੋਹਾਂ, ਬਹੁ ਬੇਟੀਆਂ ਜੋ ਹਨ, ਉਹ ਮਹਾਰਾਜ ਦੀ ਵਡਿਆਈ ਸੁਣ ਕੇ ਸੁੱਤ ਬਿੱਤ ਆਦਿਕ ਦੀ ਇੱਛਾ ਲੈ ਕੇ ਮਹਾਰਾਜ ਦੇ ਪਾਸ ਆਉਂਦੀਆਂ ਹਨ ਤ੍ਰੀਮਤਾਂ ਔਰਤਾਂ। ਕਉ ਬਰ ਲੈਵੇ ਕਉ ਦਰਸ ਦਿਖੈ ਵੇਤ, ਪੈਵੇ ਮਨ ਕਾਮਨਾ ਸਮੂਹ ਸੁਖਵਾਨ ਕੀ। ਉਹਨਾਂ ਔਰਤਾਂ ਵਿੱਚੋਂ ਕੋਈ ਤਾਂ ਬਰ ਲੈਣ ਵਾਸਤੇ ਆਉਂਦੀਆਂ ਨੇ ਕਿ ਪੁੱਤਰ ਆਦਿਕ ਮਿਲ ਜਾਵੇ, ਧਨ ਆਦਿਕ ਮਿਲ ਜਾਵੇ, ਮਾਣ ਮਰਾਤਵਾ ਮਿਲ ਜਾਵੇ, ਅਤੇ ਕੋਈ ਦਰਸ਼ਨਾਂ ਦੀ ਇੱਛਾ ਲੈ ਕੇ ਆਉਂਦੀਆਂ, ਅਤੇ ਕੋਈ ਐਸੇ ਹਨ ਜਿਨ੍ਹਾਂ ਦੇ ਮਨ ਵਿੱਚ ਕੋਈ ਭਾਵਨਾ ਹੈ, ਅਤੇ ਕੁਝ ਐਸੇ ਨੇ ਜਿਨ੍ਹਾਂ ਦੇ ਮਨ ਵਿੱਚ ਕੋਈ ਕਾਮਨਾ ਨਹੀਂ, ਸਿਰਫ ਦਰਸ਼ਨਾਂ ਦੀ ਹੀ ਮਨ ਵਿੱਚ ਭਾਵਨਾ ਹੈ। ਡਗਰ ਡਗਰ ਆਏ ਬਗਰੀ ਬਾਜ਼ਾਰ ਹੁੰਤੇ, ਸਗਨ ਨਗਰ ਪਈ ਮਹਿਮਾ ਮਹਾਨ ਕੀ। ਇਸ ਤਰ੍ਹਾਂ ਮਹਾਰਾਜ ਜੀ ਦੀ ਸਾਧ ਸੰਗਤ ਜੀ ਹਰੇਕ ਰਸਤੇ ਬਰਸਤੇ, ਹਰੇਕ ਰਾਹ ਵਿੱਚ, ਹਰੇਕ ਗਲੀ, ਹਰੇਕ ਮਹੱਲੇ, ਹਰੇਕ ਘਰ ਵਿੱਚ ਦਸਵੇਂ ਪਾਤਸ਼ਾਹ ਮਹਾਰਾਜ ਦੀ ਮਹਿਮਾ ਛਾਈ ਹੋਈ ਹੈ। ਐਸੇ ਪੀਰ ਹੋਣ ਲੱਗੀ ਦਿਉਸ ਪ੍ਰਤਿ ਜਾਣੀ ਚਿੱਤ, ਬਲ ਜੁਤ ਭਾਏ ਪਦ ਪੰਕਜ ਭਲਾਏ ਜਾਤ। ਇਸ ਤਰ੍ਹਾਂ ਦਸਵੇਂ ਪਾਤਸ਼ਾਹ ਮਹਾਰਾਜ ਜੀ ਦੀ ਬਚਪਨ ਦੇ ਵਿੱਚ ਸ਼ੋਭਾ ਹੋਣ ਲੱਗੀ ਹੈ ਸਾਧ ਸੰਗਤ ਜੀ, ਅਤੇ ਮਹਾਰਾਜ ਦੇ ਦਰਬਾਰ ਵਿੱਚ ਬਹੁਤ ਵੱਡੀ ਭੀੜ ਹਰ ਵੇਲੇ ਲੱਗੀ ਰਹਿੰਦੀ ਹੈ, ਅਤੇ ਮਹਾਰਾਜ ਦੇ ਦਰਸ਼ਨਾਂ ਦੇ ਵਾਸਤੇ ਗੁਰਸਿੱਖ ਇਕੱਠੇ ਹੁੰਦੇ ਨੇ। ਫਿਰ ਗਰੀਬ ਨਿਵਾਜ ਮਹਾਰਾਜ ਜੀ ਦਾ ਸਰੀਰ
कुछ ताकत विच आया, महाराज दे शरीर विच हुण शक्ति आई है, भाव थोड़े जवान होए हन, महाराज दा शरीर हीरे ना रहत धनी बधून के पास पुन इत उत विचरत ख्याल ते टलाए जात। जिहड़ियां औरतां महाराज दे पासों बारादक लैण आउंदियां ने, महाराज उहनां दे पासों अपना आप छपा के रखदे ने, इधर उधर चले जांदे ने। जदों कोई बर लैण वास्ते आउंदा, बचन लैण वास्ते आउंदा, सतगुरु जी महाराज अपने आप नूं लुकाउण दा यतन करदे ने कि साडा संसार ते प्रगटावा ना होवे। ये महाराज दी नम्रता दा सिखर है साध संगत जी। ते सतगुरु जी महाराज उहनां नूं वेख के इधर उधर चले जांदे, दौड़ जांदे हन, कौतक करन लग जांदे, चोज करन लग जांदे। खेलै संग बाल के ना बोलै संग बाल के कि अंक मैं कृपाल के विशाल उतलाए जात। कदे जी महाराज भज के बच्चियां दे नाल खेडण लग जांदे ने, ते जो इशावां लै के आउंदे उहनां दे नाल ते महाराज बोलदे नहीं, बहुत घट ही बोलदे आ, जे पर जे बोलदे ते निहाल ही कर दिंदे। कदे कदे महाराज खेडण लग जांदे ते कदे कदे भज के मामा कृपाल चंद जी साहिब उहनां दी गोद विच बैठ जांदे हन। अंगण मैं ताए जात मात गोद आए जात सब बिगसाए जात बोध उपजाए जात। सतगुरु जी महाराज दे दर्शनां दी तस्वीर साडे नेत्रां दे सामने लिआउंदे। कहिंदे कदे तां महाराज विहड़े दे विच भज के चले जांदे, फिर कदे अंदर आ जांदे, कदे माता दी गोद विच बैठ जांदे। जो भी देखदा महाराज वल, महाराज उहदे वल वेख के एक वारी ऐसा मुस्कराउंदे कि उह सारी जिंदगी उहदी मुस्कराउंदी लंघ जांदी। उहदे मत्थे ते कदी त्योड़ियां नहीं आउंदियां, दुनिया दे हासे दुनिया दीआं खुशियां उहदी झोली विच पै जांदियां हन। सतगुर नानक परमेसर की जोत पए जहर जहान मैं अनेक नर तारे हैं। इस तरह गुरु नानक देव जी महाराज जी दी ओ जोत प्रगट होई, जिस गुरु नानक देव जी महाराज ने अनेकां मनुख संसार ते तारे हन, तारे गिने जात तेरे तारे ना गिनात हैं, ऐसे वडप्पण दे मालक हन सतगुरु। सिद्धि साध पीर मीर करामात विखै तीर सभी पर छायो जस चंद जैसे चंद तारे है। जिस तरह चंद्रमा सो तारियां दे विच महान है ना, इवें सतगुरु जी महाराज सिद्ध पीर नाथ जोगी जंगम सरेवड़े उनास उदासी सन्यासी वैरागी सब दे विच महान होए, ते संसार दे विच जहर जहान सारे संसार दे विच प्रगट होए हन। ऐसी गरीब नवाज महाराज जी दी शोभा ऐसा जस है। तीनों पीछे होते आए गुरु मन पाए सब अरे जे अगारी से हंकारी गिर तारे हैं। उन्हां तो बाद सतगुरु गुरु नानक साहब जी महाराज लै के दसवें पातशाह हुण प्रगट होए हां। कहिंदे जो भी महाराज जी दे सामने भावना लै के आए उह ते झोलियां भर के लगाए, ते जिहड़े अड़े फिर वह झड़ गए, वह खत्म हो गए, बर्बाद हो गए, पुश्तां नाश हो गईआं उन्हां दीआं पुश्तां। साध संगत जी मन विच कुछ विचार आया कि जिहड़े आ मुगल होए ने बाबर तो लै के, ते तुरकड़ा चौगत्ता औरंगजेब उहदी अगे संतान, थोड़ा बहुत इन्हां दा इतिहास पढ़िया जाए वाचिया जाए। हैरानगी होई इन्हां दी शुरुआत होई चंगेज़ खान तो, बड़ा वड्डा जुर्माना ते पापी सी चंगेज़ खान, हलाकू आदक इन्हां दे संतान खानदान विच होए। इन्ना वड्डा इन्ना दा प्रताप सीगा साध संगत जी, हिसाब लगाया जावे ते करीबन 800 साल पहला अद्धी दुनिया इन्ना मुगलां ने जित ली सी, अद्धी दुनिया इन्नी बर्बादी करदे सीगे भी मुसलमान लोग और इस प्रकार चीनीए ते अंग्रेज ईसाई जिहड़े सीगे ये मुगलों के नाम तो ही त्रभक जाते सीगे, डर जाते सीगे, एड्डी दहशत का नाम सीगा मुगल। इन्हां मुगलों ने बहुत वड्डा राज कीता, सब तो पहला चीन फतह किया इन्हां ने, उस तो बाद यूरोप वाले पासे करीबन अद्धी दुनिया इन्हां ने थोड़े अरसे विच मुगलों ने जित ली। इन्हां दे खानदान विचों ही फिर साध संगत जी बाबर होया, बाबर तो लैके औरंगजेब तक होए ने। ते तुसीं हैरान होवोंगे जाण के, तुसीं समझ लो चंगेज़ खान दी जां बाबर दी जां औरंगजेब दी जिहड़ी नूंह है इस समय उन्हां दे परिवार की जिहड़ी औरत है, सो जिहदा नाम सुल्ताना बेगम है, तुसीं उहदे बारे पढ़ भी सकते हैं, उहदा तुहानूं नंबर भी मिल जाएगा जतन करन तो बाद। साध संगत जी वह औरत जिहड़ी जो मुगलों के विचों है, जे उन्हां दा राज हुंदा ते हिम्मत ना हुंदी शायद अज दुनिया के उपर सारे मुसलमान ही हुंदे, खान ही खां हुंदे इत्थे, बाकी कोई ना हुंदा जी। वह एक उहदा टी स्टाल है,
ਤੇ ਉਹਦੇ ਨਿੱਕੇ ਨਿੱਕੇ ਨਿਆਣੇ ਜਿਨ੍ਹਾਂ ਦੀ ਉਮਰ ਮਾਂ ਦੀ ਗੋਦ ਵਿੱਚ ਖੇਡਣ ਦੀ ਹੈ, ਉਹ ਲੋਕਾਂ ਦੇ ਜੂਠੇ ਭਾਂਡੇ, ਜੂਠੀਆਂ ਗਲਾਸੀਆਂ ਮਾਂਝ ਮਾਂਝ ਕੇ ਆਪਣਾ ਢਿੱਡ ਭਰਦੇ। ਸ਼ਾਇਦ ਆਪ ਜੀ ਨੂੰ ਪਤਾ ਹੋਵੇ ਕਿ ਨਾ ਉਹ ਸੁਲਤਾਨਾ ਬੇਗਮ ਜਿਹੜੀ ਔਰਤ ਸੀ ਨਾ, ਉਹ ਅਕਾਲ ਤਖਤ ਸਾਹਿਬ ਜੀ 'ਤੇ ਵੀ ਆਈ ਸੀ। 2005 ਦੀ ਗੱਲ ਹੋਵੇ ਕਿ ਬਾਅਦ ਦੀ ਮੈਨੂੰ ਪੂਰੀ ਤਰ੍ਹਾਂ ਯਾਦ ਨਹੀਂ, ਅਸੀਂ ਉਦੋਂ ਬੱਚੇ ਸੀ ਪਰ ਅਖਬਾਰ 'ਚ ਪੜ੍ਹਿਆ ਸੀ। ਉਹ ਅਕਾਲ ਤਖਤ ਸਾਹਿਬ ਜੀ 'ਤੇ ਆਈ ਸੀਗੀ ਅਤੇ ਉਹਨੇ ਆਣ ਕੇ ਮਾਫ਼ੀ ਵੀ ਮੰਗੀ ਸੀਗੀ ਵੀ ਸਾਡੇ ਵੱਡੇ ਵਡੇਰੇ ਉਹਨਾਂ ਨੇ ਸਿੱਖਾਂ ਦੇ ਨਾਲ ਮੱਥੇ ਲਾਏ ਅਤੇ ਅੱਜ ਸਾਡੇ ਨਿਆਣੇ ਸੋ ਢਾਬਿਆਂ ਦੇ ਉੱਪਰ, ਟੀ ਸਟਾਲਾਂ ਦੇ ਉੱਪਰ ਜੂਠੇ ਭਾਂਡੇ ਮਾਂਡ ਮਾਂਜ ਕੇ ਗੁਜ਼ਾਰੇ ਕਰਦੇ। ਅਸੀਂ ਕਿਸੇ ਸਮੇਂ ਦੁਨੀਆ ਦੇ ਰਾਜੇ ਸੀਗੇ, ਚੰਗੇਜ਼ ਖਾਨ ਦੀ ਕੁੱਲ, ਬਾਬਰ ਦੀ ਕੁੱਲ, ਔਰੰਗਜ਼ੇਬ ਦੀ ਕੁੱਲ, ਅੱਜ ਭਾਂਡੇ ਮਾਂਜ ਕੇ ਆਪਣਾ ਢਿੱਡ ਭਰਦੀ, ਉਹਨਾਂ ਨੂੰ ਪੁੱਛਣ ਵਾਲਾ ਕੋਈ ਨਹੀਂ। ਫਿਰ ਉਹਨਾਂ ਦੇ ਨਾਮ 'ਤੇ ਪੈਨਸ਼ਨ ਵੀ ਲੱਗੀ ਸੀਗੀ ਉਹਨਾਂ ਦੇ ਬਜ਼ੁਰਗਾਂ ਦੇ, ਉਹ ਪੈਨਸ਼ਨਾਂ ਵੀ ਸਭ ਖਤਮ ਹੋ ਗਈਆਂ, ਰੋਂਦੇ ਫਿਰਦੇ ਨੇ, ਉਹਨਾਂ ਨੂੰ ਕੋਈ ਵੀ ਨਹੀਂ ਪੁੱਛਦਾ। ਤੋ ਉਸ ਔਰਤ ਦਾ ਨਾਮ ਸੁਲਤਾਨਾ ਬੇਗਮ ਹੈ। ਤੁਸੀਂ ਉਹਦੇ ਬਾਰੇ ਸਰਚ ਵੀ ਕਰੋਗੇ ਤਾਂ ਦੁਨੀਆ ਭਰ ਦੀ ਜਾਣਕਾਰੀ ਉਹਦੇ ਬਾਰੇ ਤੁਹਾਨੂੰ ਮਿਲ ਜਾਏਗੀ। ਇਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ ਘਰ ਆ, ਇੱਥੇ ਚੜ੍ਹ ਕੇ ਨਹੀਂ ਆਉਣਾ ਚਾਹੀਦਾ ਕਿਸੇ, ਇੱਥੇ ਗੁਰਸਿੱਖ ਵੀ ਆਉਣ, ਸਾਧ ਸੰਗਤ ਜੀ ਉਹ ਭਾਵੇਂ ਕੋਈ ਲੀਡਰ ਵੀ ਆਵੇ, ਭਾਵੇਂ ਕੋਈ ਵੀ ਆਵੇ, ਉਹ ਦਰਬਾਰ ਦੇ ਸਾਹਮਣੇ ਉਹ ਸਿਰ ਝੁਕਾ ਕੇ ਆਵੇ ਅਤੇ ਯਤਨ ਕਰੇ ਵੀ ਉਹ ਇਕੱਲਾ ਹੀ ਆ ਜਾਏ, ਕਾਫਲੇ ਬਣਾ ਕੇ ਨਾ ਆਵੇ, ਟੌਰ ਟੱਪੇ ਦੇ ਨਾਲ ਨਮਰਤਾ ਦੇ ਸਹਿਤ ਆਵੇ ਸਤਿਗੁਰੂ ਜੀ ਮਹਾਰਾਜ ਦੇ ਦਰਬਾਰ ਦੇ ਵਿੱਚ। ਇੰਨੀਆਂ ਝੋਲੀਆਂ ਭਰਦੀਆਂ ਨੇ, ਉਹ ਕੁਝ ਮਿਲ ਜਾਂਦਾ ਹੈ ਜੋ ਤਕਦੀਰ ਵਿੱਚ ਵੀ ਨਹੀਂ ਹੁੰਦਾ, ਅਤੇ ਜਿਹੜਾ ਇੱਥੇ ਚੜ੍ਹ ਕੇ ਆਉਂਦਾ ਉਹਦੀ ਤਕਦੀਰ ਦਾ ਵੀ ਨਾਸ਼ ਹੋ ਜਾਂਦਾ, ਉਹਨੂੰ ਆਪਣੇ ਭਾਗਾਂ ਦਾ ਵੀ ਨਸੀਬ ਨਹੀਂ ਹੁੰਦਾ। ਐਸਾ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਸ਼ੀਸ਼ੇ ਵਰਗਾ ਘਰ ਹੈ। ਤੋ ਮਹਾਂਕਵੀ ਸੰਤੋਖ ਸਿੰਘ ਸਾਹਿਬ ਜੀ ਕਹਿੰਦੇ, ਐਸੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਸ਼ੋਭਾ, ਤਿੰਨੂੰ ਪਿੱਛੇ ਹੋ ਤੇ ਆਏ ਗੁਰੂ ਮਨ ਪਾਏ ਸਭ, ਅਰੇ ਜੇ ਅਗਾਰੀ ਸੇ ਹੰਕਾਰੀ ਗਿਰ ਤਾਰੇ ਹੈ। ਜਿਹੜੇ ਅੜ ਗਏ ਉਹ ਹੰਕਾਰੀ ਲੋਕ ਜਿਹੜੇ ਸੀਗੇ ਖਤਮ ਹੋ ਗਏ ਜੀ, ਉਹਨਾਂ ਦੇ ਸੋ ਨਾਮੋ ਨਿਸ਼ਾਨ ਮਿਟ ਗਏ। ਐਸਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਵੱਡੂ ਵਡੇਰਾ ਘਰ ਹੈ ਭਾਈ। ਗਾਦੀ ਕੇ ਉਚਿਤ ਅਬ ਧਰਮ ਸਥਿਤ ਹੇਤ, ਦਾਸਨ ਕੋ ਪਾਰਵੇ ਕੋ ਇਹੀ ਅਵਤਾਰੇ ਹੈ। ਉਹ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਗੁਰਤਾ ਗਰਦੀ ਦੇ ਨਾਵੇਂ ਵਾਰਸ, ਸਿੱਖ ਕੌਮ ਖਾਲਸਾ ਪੰਥ ਦੇ ਦਸਵੇਂ ਗੁਰੂ, ਦਸ਼ਮੇਸ਼ ਗੁਰੂ, ਧੰਨ ਗੁਰੂ, ਪਿਆਰੇ ਗੁਰੂ, ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਧਰਮ ਦੇ ਵਾਸਤੇ ਗਰੀਬ ਨਿਵਾਜ ਮਹਾਰਾਜ ਜੀ ਨੇ ਇਸ ਧਰਤੀ ਉੱਪਰ ਅਵਤਾਰ ਧਾਰਨ ਕੀਤਾ ਇਸ ਪਾਵਨ ਦਰਬਾਰ ਦੇ ਵਿੱਚ। ਦਸਨ ਕੇ ਪਾਰ ਬੇਕੋ ਇਹੀ ਅਵਤਾਰੇ ਹੈ, ਦਾਸਾਂ ਦੇ ਪਾਰ ਉਤਾਰੇ ਦੇ ਵਾਸਤੇ ਮਹਾਰਾਜ ਅਵਤਾਰ ਧਾਰਨ ਕੀਤਾ। ਕਈ ਕਈ ਲੋਕ ਪਰ ਲੋਕ ਅਬਲਾਖੀ ਹੈ ਤੇ, ਐਸੇ ਹੀ ਸੰਭਾਵਨਾ ਕਰਤ ਹੈ ਦਰਸੀ ਕੈ। ਇਸ ਤਰ੍ਹਾਂ ਦੀ ਭਾਵਨਾ ਲੈ ਕੇ ਗੁਰਸਿੱਖ ਜਿਹੜੇ ਨੇ ਮਹਾਰਾਜ ਜੀ ਦੇ ਸਤਿਕਾਰ ਦੇ ਸਹਿਤ ਮਹਾਰਾਜ ਦੇ ਦਰਬਾਰ ਵਿੱਚ ਆਉਂਦੇ ਨੇ, ਲੋਕ ਪ੍ਰਲੋਕ ਦੀਆਂ ਇਸ਼ਾਵਾਂ ਲੈ ਕੇ। ਹਿੰਦੂ ਕੇ ਤੁਰਕ ਬਿਨਾ ਤਰਕ ਗੁਰੂ ਕੋ ਰੂਪ, ਦੇਖਾ ਤ੍ਰਿਪਤਾ ਵੈ ਸਿਰ ਨਿਆਵਤ ਹਰਸ ਕੇ। ਸੰਤੋਖ ਸਿੰਘ ਸਾਹਿਬ ਜੀ ਕਹਿੰਦੇ ਨੇ ਕੀ ਹਿੰਦੂ ਕੀ ਤੁਰਕੜੇ ਬਿਨਾ ਤਰਕ, ਬਿਨਾ ਕਿਸੇ ਤਰਕ ਵਿਚਾਰ ਤੋਂ, ਸਿਰਫ ਨਿਰੋਲ ਭਾਵਨਾ ਲੈ ਕੇ, ਨਿਰੋਲ ਸ਼ਰਧਾ ਲੈ ਕੇ, ਨਿਰੋਲ ਭਾਵਨਾ ਲੈ ਕੇ ਮਹਾਰਾਜ ਦੇ ਦਰਬਾਰ ਵਿੱਚ ਆਉਂਦੇ ਅਤੇ ਮਹਾਰਾਜ ਦੇ ਦਰਬਾਰ ਵਿੱਚ ਆਣ ਕੇ ਸਿਰ ਨਿਆਵਤ ਹਰਸ਼ਕ ਹੈ, ਪ੍ਰਸੰਨ ਹੋ ਕੇ, ਹਰਖ ਹੋ ਕੇ ਸਤਿਗੁਰੂ ਜੀ ਮਾਣ ਨੂੰ ਸਿਰ ਨਵਾਉਂਦੇ ਨੇ ਸਤਿਕਾਰ ਦੇ ਸਹਿਤ। ਸਤਿਸੰਗਤ ਜੀ, ਅੱਜ ਵੀ ਇੱਥੇ ਮਹਾਰਾਜ ਦੇ ਦਰਬਾਰ ਵਿੱਚ ਜਿਹੜੀਆਂ ਸੰਗਤਾਂ ਪੰਜਾਬ ਤੋਂ ਆਈਆਂ, ਹੁਣ ਸੰਗਤ ਦੀ ਆਵਾਗਮਨ ਥੋੜ੍ਹਾ ਬਹੁਤਾ ਵੱਧ ਗਿਆ, ਬਾਏ ਰੋਡ ਬਹੁਤ ਸਾਰੀਆਂ ਸੰਗਤਾਂ ਆ ਰਹੀਆਂ, ਗੁਰਪੁਰਬ ਦੇ ਉੱਪਰ ਵੀ ਬਹੁਤ ਸਾਰੀਆਂ ਗੁਰਸਿੱਖ ਸੰਗਤਾਂ ਨੇ ਹਾਜ਼ਰੀਆਂ ਭਰਨੀਆਂ ਨੇ। ਇੱਥੇ ਸ਼ਾਮ ਦੇ ਸਮੇਂ ਅਕਸਰ ਹੀ ਵੇਖਿਆ ਜਾ ਸਕਦਾ, ਹੋ ਸਕਦਾ TV ਦੇ ਵਿੱਚ ਵੀ ਕਦੇ ਕਦੇ ਦਿਖਦਾ ਹੋਵੇ ਕਿ ਨਾ, ਕਿ ਜਦੋਂ ਇੱਥੇ ਕਿਸੇ ਦੇ ਧੀ ਪੁੱਤ ਦਾ ਵਿਆਹ ਹੁੰਦਾ ਨਾ, ਪਟਨੇ ਵਿੱਚ ਕਿਸੇ ਦੇ ਧੀ ਪੁੱਤ ਦਾ ਵਿਆਹ ਹੁੰਦਾ, ਭਾਵੇਂ ਹਿੰਦੂ ਹੋਵੇ ਭਾਵੇਂ ਮੁਸਲਮਾਨ ਹੋਵੇ, ਬਿਹਾਰ ਦੇ ਜਿਹੜੇ ਸਹਿਜਧਾਰੀ ਸਿੱਖ ਨੇ ਉਹ ਸਭ ਤੋਂ ਪਹਿਲਾਂ ਨਵੀਂ ਆਈ ਹੋਈ ਧੀ ਬੇਟੀ ਬੱਚੀ ਕਾਕੀ ਨੂੰ ਬਹੂ ਰਾਣੀ ਨੂੰ ਮਹਾਰਾਜ ਦੇ ਦਰਬਾਰ 'ਚ ਨਮਸਕਾਰਾਂ ਕਰਦੇ। ਇੱਥੇ ਤਾਂ ਇਹ ਵੀ ਰਿਵਾਜ ਸੀ, ਜੇ ਕਿਸੇ ਦੇ ਘਰੇ ਧੀ ਪੁੱਤ ਹੋਣਾ ਅਤੇ ਮਾਤਾ ਜੀ ਦੇ ਖੂਹ ਵਿੱਚੋਂ ਜਲ ਲੈ ਕੇ ਜਾਣਾ ਅਤੇ ਪਹਿਲਾ ਇਸ਼ਨਾਨ ਮਾਤਾ ਜੀ ਦੇ ਖੂਹ ਦੇ ਨਾਲ ਕਰਾਉਣਾ। ਫਿਰ ਕੀ ਹੋਇਆ, ਹੁਣ ਮਾਹੌਲ ਬਦਲ ਰਹੇ ਨੇ, ਮਾਫ਼ ਕਰਨਾ, ਸਾਨੂੰ ਤਾਂ ਆਪਣਿਆਂ ਦੀ ਸਾਰ ਨਹੀਂ, ਅਸੀਂ ਬਗਾਨਿਆਂ ਦੀ ਕੀ ਸਾਰ ਲੈਣੀ, ਅਸੀਂ ਤਾਂ ਆਪਣਿਆਂ ਨੂੰ ਫਿਟਕਾਰ ਕੇ ਰੱਖਿਆ ਹੋਇਆ, ਤੋ ਇਸੇ ਪ੍ਰਕਾਰ ਬਗਾਨਿਆਂ ਨੂੰ ਅਸੀਂ ਕੀ ਸੰਭਾਲਣਾ। ਇਹ ਪਰੰਪਰਾਵਾਂ ਹੁਣ ਅਲੋਪ ਹੁੰਦੀਆਂ ਜਾ ਰਹੀਆਂ, ਮਾਫ਼ ਕਰਨਾ ਉਹਨਾਂ ਵੱਲ ਧਿਆਨ ਨਹੀਂ ਸਾਡਾ ਜਿੰਨਾ ਧਿਆਨ ਸਾਨੂੰ ਉਹਨਾਂ ਵੱਲ ਦੇਣਾ ਚਾਹੀਦਾ। ਬੇਧਿਆਨੇ ਹੋਣੇ 'ਤੇ ਹੌਲੀ ਹੌਲੀ ਉਹਨਾਂ ਵਿੱਚੋਂ ਪਰੰਪਰਾਵਾਂ ਟੁੱਟ ਰਹੀਆਂ। ਪਹਿਲਾਂ ਇੱਥੋਂ ਦੇ ਲੋਕ ਧੀ ਪੁੱਤ ਦਾ ਜਨਮ ਉਹਨਾਂ 'ਤੇ ਪਹਿਲਾਂ ਇਸ਼ਨਾਨ ਮਾਤਾ ਜੀ ਦੇ ਖੂਹ ਦੇ ਜਲ ਦੇ ਨਾਲ ਕਰਾਉਣਾ,
ਕਿਸੇ ਦਾ ਵਿਆਹ ਹੋਣਾ, ਇੱਥੋਂ ਜਲ ਲੈ ਕੇ ਜਾਣਾ, ਉਹ ਵਿਆਹ ਵੇਲੇ ਉਹਦਾ ਇਸ਼ਨਾਨ ਕਰਾਉਣਾ, ਫਿਰ ਜੇ ਧੀ ਆਉਣੀ, ਨਵਾਂ ਜਵਾਈ ਆਉਣਾ, ਉਹਨੂੰ ਕਹਿਣਾ ਭਾਈ ਪਹਿਲਾਂ ਮਹਾਰਾਜ ਦੇ ਦਰਬਾਰ ਦੇ ਵਿੱਚ ਨਮਸਕਾਰ ਕਰਨੀ ਹੈ। ਸਾਡੇ ਦੇਸ਼ ਦੀ ਰਵਾਇਤ ਹੈ, ਸਾਡੇ ਰਹਿਬਰ ਨੇ, ਸਾਡੇ ਪੈਗੰਬਰ ਨੇ, ਸਤਿਗੁਰੂ ਜੀ ਮਹਾਰਾਜ ਸਾਡੇ ਇਸ਼ਟ ਨੇ, ਸਾਡਾ ਅਵਤਾਰ ਨੇ ਗੁਰੂ ਦਸਵੇਂ ਪਾਤਸ਼ਾਹ ਜੀ ਮਹਾਰਾਜ, ਭਾਵਨਾ ਦੇ ਸਹਿਤ ਸਾਧ ਸੰਗਤ ਜੀ ਨਮਸਕਾਰ ਕਰਨੀ। ਗੁਰਪ੍ਰਭੂ ਦੇ ਉੱਪਰ ਆਓ, ਆਣ ਕੇ ਨਜ਼ਰ ਮਾਰੋ, ਮਾਫ਼ ਕਰਨਾ, ਗੁਰਸਿੱਖਾਂ ਦੀ ਗਿਣਤੀ ਸਵਾਈ, ਪੱਗਾਂ ਵਾਲਿਆਂ ਦੀ ਗਿਣਤੀ ਸਵਾਈ, ਅਤੇ ਰਮਾਲਾਂ ਵਾਲਿਆਂ ਦੀ ਗਿਣਤੀ ਸੋ 9 ਗੁਣਾਂ ਤੋਂ ਵੀ ਜ਼ਿਆਦਾ ਹੁੰਦੀ ਜੇ ਇੱਕ ਹਿਸਾਬ ਲਗਾਇਆ ਜਾਵੇ, ਜੇ ਸਰਕਾਰੀ ਅੰਕੜਿਆਂ ਦੇ ਹਿਸਾਬ ਨਾਲ ਦੇਖਿਆ ਜਾਵੇ। ਤੋ ਇਸੇ ਪ੍ਰਕਾਰ ਸਿੱਧਕ ਹੈ ਨਾ ਉਹਨਾਂ ਦੇ ਮਨ ਵਿੱਚ ਭਾਵਨਾ, ਇਹ ਭਾਵਨਾ ਅੱਜ ਦੀ ਨਹੀਂ, ਇਹ ਪ੍ਰਾਤਨ ਸਨਾਤਨ ਭਾਵਨਾ, ਇਹਨੂੰ ਕੋਈ ਮਿਟਾ ਨਹੀਂ ਸਕਦਾ। ਇਹ ਭਾਵਨਾ ਜੀਵਿਤ ਹੋਵੇਗੀ, ਕੋਈ ਵਕਤ ਆਵੇਗਾ ਇਹ ਭਾਵਨਾ ਹੋਰ ਵੀ ਪ੍ਰਬਲ ਹੋਵੇਗੀ। ਹਰ ਆਦਮੀ ਆਪਣੇ ਆਪ ਨੂੰ ਸਿੱਖ ਅਤੇ ਸਰਦਾਰ ਕਹਾਉਣ ਵਿੱਚ ਮਾਣ ਮਹਿਸੂਸ ਕਰੇਗਾ। ਉਹ ਵਕਤ ਆਉਣ ਵਾਲਾ ਹੈ, ਕੋਈ ਸਮੇਂ ਦੀ ਗੱਲ ਨਹੀਂ, ਕੋਈ ਬਹੁਤੀ ਦੂਰੀ ਦੀ ਗੱਲ ਨਹੀਂ। ਤੋ ਗਰੀਬ ਨਿਵਾਜ ਮਹਾਰਾਜ ਦੇ ਦਰਬਾਰ ਦੇ ਵਿੱਚ ਕਵੀ ਸੰਤੋਖ ਸਿੰਘ ਸਾਹਿਬ ਜੀ ਕਹਿੰਦੇ ਨੇ, ਹਿੰਦੂ ਕੇ ਤੁਰਕ ਬਿਨਾ ਤਰਕ ਗੁਰੂ ਕੋ ਰੂਪ ਦੇਖੈ ਤ੍ਰਿਪਤਾਵੈ ਸਿਰ ਨਿਆਵਤ ਹਰਸ਼ਕ। ਕਿ ਹਿੰਦੂ ਕਿ ਤੁਰਕ ਬਿਨਾਂ ਕਿਸੇ ਤਰਕ ਤੋਂ, ਬਿਨਾਂ ਕਿਸੇ ਨਿੰਦ ਵਿਚਾਰ ਤੋਂ ਮਹਾਰਾਜ ਦੇ ਦਰਬਾਰ ਵਿੱਚ ਆਉਂਦੇ ਨੇ, ਸਿਰ ਨਿਵਾਉਂਦੇ ਨੇ, ਔਰ ਸਿਰ ਕਿਵੇਂ ਨਿਵਾਉਂਦੇ, ਸਿਰ ਨਿਆਵਤ ਹਰਸ਼ਕੋ, ਹਰਸ਼ ਹਰਖ ਖੁਸ਼ੀ ਪ੍ਰਸੰਨਤਾ, ਪ੍ਰਸੰਨਤਾ ਦੇ ਸਹਿਤ ਮਹਾਰਾਜ ਨੂੰ ਸਿਰ ਨਵਾਉਂਦੇ ਹਨ। ਜਾਣ ਅਤ ਉੱਚੇ ਜਾ ਕੇ ਪਾਰ ਨਪ ਉੱਚੇ ਕੋਏ, ਸੁਚ ਹੈ ਵਿਕਾਰਨ ਤੇ ਸਕੈ ਨ ਪਰਸਕੈ। ਮਹਾਰਾਜ ਨੂੰ ਜਾਣਦੇ ਹਨ ਕਿ ਸਤਿਗੁਰੂ ਜੀ ਉੱਚਿਆਂ ਤੋਂ ਵੀ ਉੱਚੇ ਹਨ, ਨੀਵਿਆਂ ਨੂੰ ਵੀ ਉੱਚਿਆਂ ਕਰਨ ਵਾਲੇ ਨੀਚੇ ਊਚ ਕਰੈ ਮੇਰਾ ਗੋਬਿੰਦ ਹਨ ਸਤਿਗੁਰੂ ਜੀ ਮਹਾਰਾਜ, ਜਿਨ੍ਹਾਂ ਦੇ ਪਾਰ ਪਹੁੰਚਿਆ ਨਹੀਂ ਜਾ ਸਕਦਾ। ਸੁਚੇ ਹੈ ਵਿਕਾਰਨ ਤੇ ਸਕੈ ਨਾ ਪਰਸਕੈ, ਮਹਾਰਾਜ ਨੂੰ ਵਿਕਾਰ ਨਹੀਂ ਛੋ ਸਕਦੇ। ਐਸੇ ਗਰੀਬ ਨਿਵਾਜ ਮਹਾਰਾਜ ਨਿਰਾਲਮ ਨਿਰਲੇਪ ਹਨ, ਸਭ ਤੇ ਅਲੇਪ ਸਭ ਵਿਆਪਕ ਨ ਆਦ ਅੰਤ, ਸਦਾ ਭਗਵੰਤ ਦੇ ਤੋ ਐਸ ਜੇ ਅਰਸ ਕੇ। ਸਤਿਗੁਰੂ ਜੀ ਮਹਾਰਾਜ ਸਰਬ ਵਿਆਪਕ ਹਨ, ਸਤਿਗੁਰ ਮੇਰਾ ਸਦਾ ਸਦਾ ਨਾ ਵੈ ਨਾ ਜਾਏ, ਉਹ ਅਵਿਨਾਸੀ ਪੁਰਖ ਹੈ, ਸਭ ਮੈਂ ਰਹਿਆ ਸਮਾਏ, ਉਹ ਅਵਿਨਾਸੀ ਪੁਰਖ ਹੈ ਤੇ ਗੁਰੂ ਸਰਬ ਵਿਆਪਕ ਹੈ, ਗੁਰੂ ਕਿਤੇ ਨਹੀਂ ਗਿਆ। ਜੇ ਕੋਈ ਕਿਤੇ ਗਿਆ ਹੈ ਤੇ ਉਹ ਸਾਡੀ ਭਾਵਨਾ, ਜੇ ਕੋਈ ਕਿਤੇ ਗਿਆ ਤੇ ਉਹ ਸਾਡਾ ਵਿਸ਼ਵਾਸ, ਉਹ ਸਾਡੀ ਸ਼ਰਧਾ। ਗੁਰੂ ਕਿਤੇ ਨਹੀਂ ਜੇ ਗਿਆ, ਦਸਵੇਂ ਪਾਤਸ਼ਾਹ ਮਹਾਰਾਜ ਦੀ ਕਥਾ ਪੜ੍ਹੋ, ਜਦੋਂ ਸਤਿਗੁਰਾਂ ਨੇ ਪੰਥ ਸਾਜਿਆ ਨਾ, ਤੇ ਸਤਿਗੁਰੂ ਜੀ ਮਹਾਰਾਜ ਨੂੰ ਖਾਲਸੇ ਨੇ ਕਿਹਾ, ਮਹਾਰਾਜ ਤੁਸਾਂ ਨੇ ਸਾਡੀ ਰਹਿਣੀ ਦੱਸੀ, ਰਹਿਤਾਂ ਕਰਹਿਤਾਂ ਦੱਸੀਆਂ, ਤੁਹਾਡੀ ਕੀ ਰਹਿਣੀ ਮਹਾਰਾਜ? ਸਤਿਗੁਰੂ ਬੜੇ ਪ੍ਰਸੰਨ ਹੋਏ। ਮਹਾਰਾਜ ਕਹਿਣ ਲੱਗੇ, ਖਾਲਸਾ ਜੀ ਦੱਸੋ ਮੇਰੀ ਕੀ ਰਹਿਣੀ, ਮੇਰਾ ਕੀ ਨਿਯਮ, ਮੈਂ ਸਿਰ ਤੋੜ ਆਪਣਾ ਨਿਯਮ ਨਿਭਾਊਂਗਾ। ਖਾਲਸੇ ਨੇ ਕਿਹਾ, ਮਹਾਰਾਜ ਨਿਯਮ ਨਹੀਂ, ਬੇਨਤੀ ਹੈ। ਕਿ ਜਿੱਥੇ ਵੀ ਇਹ ਲਿਖਿਆ ਹੋਇਆ ਵਚਨ ਮਹਾਂਕਵੀ ਸੰਤੋਖ ਸਿੰਘ ਸਾਹਿਬ ਜੀ ਦੇ, ਸਤਿਗੁਰੂ ਜੀ ਮਹਾਰਾਜ ਜਿੱਥੇ ਵੀ ਕੋਈ ਗੁਰਸਿੱਖ ਸਿਦਕ ਦੇ ਸਹਿਤ, ਭਾਵਨਾ ਦੇ ਸਹਿਤ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਅਰਦਾਸ ਕਰਕੇ ਇਹ ਗੱਲ ਆਖੇ ਕਿ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਈ ਸਹਾਏ, ਉਹਦੀ ਤੁਸੀਂ ਸਹਾਇਤਾ ਕਰਨੀ। ਅਤੇ ਮਹਾਰਾਜ ਕਹਿੰਦੇ, ਸਤਿ ਵਚਨ ਖਾਲਸਾ ਜੀ, ਮੈਂ ਹਮੇਸ਼ਾ ਸਹਾਇਤਾ ਕਰਾਂਗਾ ਆਪਣੇ ਗੁਰਸਿੱਖਾਂ ਦੀ। ਅਤੇ ਸਤਿ ਸੰਗਤ ਜੀ, ਦਸਵੇਂ ਪਾਤਸ਼ਾਹ ਮਹਾਰਾਜ ਐਸੇ ਸਤਿਗੁਰੂ ਨੇ ਜਿਨ੍ਹਾਂ ਦੇ ਅਸਥਾਨ ਅਸੀਂ ਜੋਤੀ ਜੋਤ ਸਮਾਵਣ ਤੋਂ ਪਹਿਲਾਂ ਦੇ ਤੇ ਦੇਖਦੇ ਹਾਂ, ਜੋਤੀ ਜੋਤ ਸਮਾਵਣ ਤੋਂ ਬਾਅਦ ਦੇ ਅਸਥਾਨ ਵੀ ਅਸੀਂ ਦੇਖਦੇ ਹਾਂ। ਦਸਵੇਂ ਪਾਤਸ਼ਾਹ ਸਤਿਗੁਰੂ ਇੱਕ ਐਸੇ ਸਤਿਗੁਰੂ ਨੇ ਜੋਤੀ ਜੋਤ ਸਮਾਵਣ ਤੋਂ ਬਾਅਦ ਦਾ ਵੀ ਅਸਥਾਨ ਗੁਰਦੁਆਰਾ ਗੁਪਤਸਰ ਸਾਹਿਬ ਮਨਵਾੜ ਦੀ ਪਵਿੱਤਰ ਧਰਤੀ ਉੱਪਰ ਰਾਜਾ ਬਾਲਾ ਰਾਓ, ਰਾਜਾ ਰੁਸਤਮ ਰਾਓ ਨੂੰ ਪੂਨੇ ਸਤਾਰੇ ਦੀ ਜੇਲ੍ਹ ਵਿੱਚੋਂ ਮਾਣ ਨੇ ਉੱਥੇ ਛਡਾਇਆ। ਅਤੇ ਕੋਈ ਕਥਾ ਕਹਾਣੀ ਨਹੀਂ, ਉਹਨਾਂ ਰਾਜਿਆਂ ਨੂੰ ਸਿੰਘਾਂ ਦੇ ਰਾਜ ਭਾਗ ਵੀ ਦਵਾਇਆ। ਸਤਿਕਾਰਯੋਗ ਬੀਬੀ ਭਾਗੋ ਜੀ ਸਾਹਿਬ ਜੀ ਨੇ ਰਾਜ ਭਾਗ ਵੀ ਦਵਾਇਆ, ਸਿੰਘਾਂ ਨੇ ਰਾਜ ਭਾਗ ਵੀ ਦਵਾਇਆ ਸਤ ਸੰਗਤ ਜੀ ਉਹਨਾਂ ਨੂੰ। ਐਸੇ ਗਰੀਬ ਨਿਵਾਜ ਮਹਾਰਾਜ ਸਤਿਗੁਰੂ ਸਰਬ ਵਿਆਪਕ ਨੇ, ਮੈਂ ਕਹਿਣਾ ਇਹ ਚਾਹੁੰਦਾ, ਸਤਿਗੁਰੂ ਕਿਤੇ ਨਹੀਂ ਗਏ। ਇਸੇ ਲਈ ਦਸਵੇਂ ਪਾਤਸ਼ਾਹ ਮਹਾਰਾਜ ਦਾ ਸਰੀਰ ਨਹੀਂ ਮਿਲਿਆ, ਨਾ ਸਰੀਰ ਦੇ ਅੰਸ਼ ਮਿਲੇ ਨੇ, ਸਿਰਫ ਇੱਕ ਸਰੀਰ ਸਾਹਿਬ ਮਿਲੀ ਸੀ ਜਿਹਦਾ ਦਰਸ਼ਨ ਹਜ਼ੂਰ ਸਾਹਿਬ ਜੀ ਦੀ ਪਾਵਨ ਧਰਤੀ ਉੱਪਰ ਰਹਿ ਰਾਸ ਆਰਤੀ ਆਰਤੇ ਉਪਰੰਤ ਕਰਾਇਆ ਜਾਂਦਾ। ਸਤ ਸੰਗਤ ਜੀ, ਸਤਿਗੁਰੂ ਸਰੀਰ ਨਹੀਂ, ਸਤਿਗੁਰੂ ਵਿਆਪਕ ਪੁਰਖ ਹਨ। ਅਤੇ ਅੱਜ ਵੀ ਗੁਰਸਿੱਖ ਜਿੱਥੇ ਭਾਵਨਾ ਦੇ ਸਹਿਤ ਸਤਿਗੁਰੂ ਜੀ ਮਾਣ ਨੂੰ ਯਾਦ ਕਰਦੇ ਨੇ, ਗਰੀਬ ਨਿਵਾਜ ਮਹਾਰਾਜ ਉਹਦੀ ਸਹਾਇਤਾ ਕਰਦੇ। ਸਭ ਤੇ ਅਲੇਪ ਹਨ, ਸਭ ਤੇ ਅਲੇਪ ਸਭ ਵਿਆਪਕ ਨ ਆਦਿ ਅੰਤ, ਸਭ ਤੋਂ ਅਲੇਪ ਨੇ, ਨਿਰਲੇਪ ਨੇ ਤੇ ਵਿਆਪਕ ਨੇ, ਉਹਨਾਂ ਦਾ ਆਦਿ ਅੰਤ ਕੋਈ ਨਹੀਂ ਪੈਂਦਾ।
ते इसे प्रकार सदा भगवंत देत ऐस जे अर्शक है, अर्शा दे ऐश स्वर्गां दे सुख लोक परलोक दे सुख देन वाले मेरे चोजी प्रीतम सतगुरु सचे पातशाह जी महाराज गरीब नवाज सतगुरु ऐसे परोपकारी हैं जिन्हां दे बाल कौतकां दी बाल लीला दी जो लड़ीवार विचार कथा आपां साध संगत जी सरवण कर रहे हैं। सतगुरु गरीब नवाज महाराज जी की बहुत वड्डी बख्शिश। अगे कल दे दीवाना विच कथा आवेगी महाराज, इत्थे बाग दे विच एक बगीची विच जाणगे ते उस बगीची विच बाल बाग दे विच बेअंत सारे चोज करनगे। इत्थे भी गुरु का बाग है, हजूर साहब गुरु का बाग है, बनारस कांची विच लीची बाग है गुरु का, अमृतसर साहब गुरु का बाग है और इस प्रकार बहुत सारे गुरु के बाग दे नाम दे उपर सात संगत जी अस्थान ने गुरु घरां दे विच। इन्हां दी बहुत वड्डी महत्ता विशेषता महानता गरीब नवाज महाराज जी ने कृपा करके दर्शाई है। सतगुरु जी महाराज जी के जीवन बिरतांत बाल लीला दी लड़ीवार विचार कथा करदे आ होई अनेक प्रकार की भुल चुक दी सीमा अगे तो समझ देनी। लेखा गणत ना छूटी है काची पीत ना सुध, जिसे बुझाए नानका ते गुरमुख निर्मल बुद्ध। जान अत ऊचे जाके पार न पहुंचे कोए, सूचे है विकारन ते सके न परसिक, सब ते आलेप सब व्यापक न आद अंत, सदा भगवंत देत ऐस जे अरस कै। वाहिगुरु जी का खालसा वाहिगुरु जी की फतेह। धन धन साहिब सतगुरु श्री गुरु गुरु नानक देव जी महाराज। धन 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 साहिब सतगुरु श्री गुरु गुरु गोबिंद सिंह साहिब जी महाराज। धन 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 साहिब सतगुरु श्री गुरु गुरु ग्रंथ साहिब जी महाराज। कलगीधर दशमेश पिता जीओ आप जी के तखत सचखंड दरबारा विखे हाजरी भरदिया होया गरीब नवाज महाराज जी आप जी के आगमन अवतार धारण प्रकाश उत्सव गुरपुरब नेड़े जाणदिया होया आप जी के बाल कौतकों की लड़ीवार विचार कथा होई है। सतगुरु आप जी के बाल लीला की लड़ीवार विचार कथा करदिया होई अनेक प्रकार की भुल चुक की माफ़ी दे दौ महाराज, अगे तो समत बख्शो गरीब नवाज सतगुरु दया करो। समूह संगत ने बहुत प्यार सत्कार नाल हाजरियां भरिया, सब दियां हाजरियां भेटावां सेवावां घर दर कबूल, दरों करों गुरसिखी खजाने भरपूर, सुख होवे नाम चित्यावे नानक नाम चढ़दी कला तेरे पाणे सरबत तो। वाहिगुरु जी का खालसा वाहिगुरु जी की फतेह। जपो सतनाम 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 जी वाहे गुरु वाहे गुरु वाहे गुरु जी। जप सतनाम सत